ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਸਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ 'ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ 'ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ ਹੈ। ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਹਾਂ। ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ। ਥੋੜ੍ਹੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜਿਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੇ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀਆਂ। ਕੱਲ੍ਹ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ੍ਹ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ੍ਹ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ ਹੈ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੱਲਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਇਹ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਇੱਦਾਂ ਉਂਗਲਾਂ ਦੇ ਨਚਾਇਆ ਜਾ ਰਿਹਾ ਤੇ ਕੱਲ੍ਹ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਵੀ ਸਰਕਾਰ ਜਿਹੜਾ ਪੰਜਾਬ ਵਿੱਚ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮੁਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਹਾਂ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ, ਤੇ ਸਰਕਾਰ ਜੇ ਫਿਰ ਵੀ ਇੱਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ?
मैं तो उन्होंने कहना भी शर्म ਨੂੰ हथ मारना चाहिए। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, भाई दीप सिद्धू ने एक बचन ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ। ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ। ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ, ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਇਆ, ਲਾਉਣ ਤੋਂ ਬਾਅਦ 'ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈੱਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ। 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ। ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤੀਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ। ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ। ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ। ਤੇ ਮੈਨੂੰ ਲੱਗਦਾ ਨਾ 5 ਸਾਲ ਨਹੀਂ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਵੀਰ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ। ਮੀਡੀਆ ਪ੍ਰੈਸ ਕਾਨਫਰੰਸ, ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ। ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸਤਜੀਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਮਝਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ, ਨਾ ਹੋ ਰਿਹਾ, ਤਾਂ ਵੀ ਕੋਈ ਗੱਲ ਨਹੀਂ। ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ। ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ। ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ ਆ। ਉਸ ਤੋਂ ਬਾਅਦ 'ਚ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ। ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ। ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ। ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚੇ ਦੀ ਤਾਦਾਦ ਜ਼ਿਆਦਾ, ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ,
ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪਲਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ ਹੈ। ਹੁਣ ਇਹ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਸੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ ਹੈ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ, ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ। ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਜੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖੰਡ 'ਚ ਲਿਖਿਆ ਛਾਪ ਸ਼ਬਦਾਂ ਦੇ, ਕੁਰਸੀ ਗੱਦਾ ਸੋਫਾ ਕੁਛ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨੌਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨੌਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹਾਂ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਉਹਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਕੇ ਵਜਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਡਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਡਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਏਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਏਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਹੈ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ। ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ।
ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ, ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸਰੋਤ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ। ਉਹ ਨਾਲ ਦੀ ਨਾਲ ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ ਆਉਣ ਵਾਲੇ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਅਦਬੀਆਂ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ, ਕਿੱਥੇ ਢਿੱਲਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਵਾਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹੁਕੂਮਤਾਂ ਅਬਦਾਲੀ ਦੀ ਨਿਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ, ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ ਚੋਂ ਖਦੇੜਤਾ, ਦੋਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ, ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਬੇਅਦਬੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂ ਘਰ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਆ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ, ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹਦੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਤੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ, ਇਹ ਕਹਿੰਦੇ ਨੇ ਭਾਂਡਾ ਭੰਡਾਰੀ ਹੈ, ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡੇ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ। ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ। ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ, ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। 550 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਧ ਨੂੰ ਫੜ ਕੇ ਤੇ ਸਾਧ ਵਿੱਚ ਤੀਜੀ ਰਿਪਰੋਲ ਮਿਲਦੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲ ਵਾਲੀ ਮਿਲੀ ਆ। ਦੇਖੋ, ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅਮਰਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅਮਰਤਪਾਲ ਦੇ ਵੱਲ ਰੁਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ, ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ। ਕੋਈ ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ?
ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ, ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ, ਤਾਂ ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ, ਤੇ 10-10 20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10 20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ 100 200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਸਵਾਲ ਤਾਂ ਇਹ ਹੈ, ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਵੀ ਡਿਨਾਈ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੈਂ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ ਹੈ। ਇਹਨੇ ਮਾੜੇ ਦੌਰ 'ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲਿਊਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲਿਊਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਐ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਪੈਸਾ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਕਹੀ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਹੈ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਤੇ ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਵੇ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛੁਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜਾਏ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ। ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ। ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ, ਕਿਉਂਕਿ
ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ ਤੁਸੀਂ। ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਜਿੱਤ ਜਾਂਦਾ, ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਤ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਿਆ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ, ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ, ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ, ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪੈ ਰਹੀ ਹੈ ਸਾਡੇ ਕੋਲ ਇੱਕ। ਦੇਖੋ, ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ। ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ। ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਬਰ ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ ਆ। ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ। ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਸਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ। ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ। ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੀਆਂ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀ ਹੈ। ਕੱਲ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ ਹੈ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੱਲਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ
ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਇਹ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਇੱਦਾਂ ਉਂਗਲਾਂ ਤੇ ਨਚਾਇਆ ਜਾ ਰਿਹਾ ਤੇ ਕੱਲ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਵੀ ਸਰਕਾਰ ਜਿਹੜਾ ਪੰਜਾਬ ਦੇ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮੁਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਆ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ। ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਬਾਈ ਦੀਪ ਸਿੱਧੂ ਨੇ ਇੱਕ ਵਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ, ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ, ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਦੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈੱਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ। 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ, ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤੀਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ, ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ, ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ, ਤੇ ਮੈਨੂੰ ਲੱਗਦਾ ਨਾ 5 ਸਾਲ ਨਹੀਂ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਿਆ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਵੀਰ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰਨ।
ਮੀਡੀਆ ਪ੍ਰੈਸ ਕਾਨਫਰੰਸ ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ, ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂਵ ਜਾਂ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ ਨਾ ਹੋ ਰਿਹਾ ਤਾਂ ਵੀ ਕੋਈ ਗੱਲ ਨਹੀਂ, ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ, ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ। ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ। ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ। ਇਹ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ। ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚਿਆਂ ਦੀ ਤਾਦਾਦ ਜ਼ਿਆਦਾ ਆ, ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ, ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪਲਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਸੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ। ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ। ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਜੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ ਛਾਪ ਸ਼ਬਦਾਂ ਦੇ, ਕੁਰਸੀ ਗੱਦਾ ਸੋਫਾ ਕੁਝ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ। ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹੈ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਅੱਗੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ
ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਇਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਇਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਹੈ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ। ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ, ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ। ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸੋ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ, ਉਹ ਨਾਲ ਦੀ ਨਾਲ, ਹਾਂ ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਅਦਬੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ, ਕਿੱਥੇ ਢਿੱਲਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਵਾਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹੁਕੂਮਤਾਂ ਅਬਦਾਲੀ ਦੀ ਨਹੀਂ ਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਨਹੀਂ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ, ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ, ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ ਚੋਂ ਖਦੇੜਤਾ, ਦੋਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ, ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਬੇਅਦਬੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂ ਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਆ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ? ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹਦੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਤੀ ਸੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ? ਇਹ ਕਹਿੰਦੇ ਨੇ ਭਾਂਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡਾ ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ।
ਸੀ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ, ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। 550 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਹਿਬ ਨੂੰ ਫੜ ਕੇ ਤੇ ਸਾਲ ਦੇ ਵਿੱਚ ਤੀਜੀ ਰਿਪੋਰਟ ਮਿਲਦੀ ਹੈ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲਾਂ ਨਹੀਂ ਮਿਲੀਆਂ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅਮਰਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅਮਰਤਪਾਲ ਦੇ ਵੱਲ ਰੋਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ। ਕੋਈ ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਹੱਲ ਕਰਨਾ ਹੈ, ਤਾਂ ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ 100-100, 200-200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਸਵਾਲ ਤਾਂ ਇਹ ਹੈ, ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਵੀ ਡਿਨਾਈ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੈਂ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ ਹੈ, ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲਿਊਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲਿਊਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਬਣਾ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਪੈਸਾ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਤੇ ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ
ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜੇ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ। ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਹੀ ਜਿਹੜਾ ਇਹ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ, ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ। ਤੁਸੀਂ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਜਿੱਤ ਜਾਂਦਾ ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਤ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਿਆ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪੈ ਰਹੀ ਹੈ ਸਾਡੇ ਕੋਲ ਇੱਕ। ਦੇਖੋ ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਬਰ ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ ਆ, ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਇਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਸਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੀ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ। ਆਪ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ, ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੀਆਂ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ
ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀਆਂ, ਕੱਲ੍ਹ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ੍ਹ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ੍ਹ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੰਦਰ ਮੰਨਿਆ ਜਾਂਦਾ ਹੈ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ, ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ, ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਏਦਾਂ ਉਂਗਲਾਂ ਦੇ ਨਚਾਇਆ ਜਾ ਰਿਹਾ ਤੇ ਕੱਲ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਵੀ ਸਰਕਾਰ ਜਿਹੜਾ ਪੰਜਾਬ ਦੇ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਹਾਂ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ, ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਬਾਈ ਦੀਪ ਸਿੱਧੂ ਨੇ ਇੱਕ ਵਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ, ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ, ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਇਆ,
ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈੱਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ, 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ, ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤਿਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ, ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ, ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ, ਤੇ ਮੈਨੂੰ ਲੱਗਦਾ ਨਾ 5 ਸਾਲ ਹੀ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਤੁਹਾਡੀ ਆਪਣੀ ਗੁਰੂ ਘਰਾਂ ਦੇ ਨਾਲ ਹੋਰ ਅਦਾਰੇ ਦੇ ਵੀਡੀਓ ਬਲੌਕ ਹੋ ਗਈਆਂ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਦੀ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ, ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ। ਮੀਡੀਆ ਪ੍ਰੈਸ ਕਾਨਫਰੰਸ, ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ, ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂ ਵਜਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ, ਨਾ ਹੋ ਰਿਹਾ, ਤਾਂ ਵੀ ਕੋਈ ਗੱਲ ਨਹੀਂ। ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ, ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ, ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ, ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ, ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ, ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ, ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚਿਆਂ ਦੀ ਤਾਦਾਦ ਜ਼ਿਆਦਾ ਹੈ, ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ, ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪਲਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਛੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ, ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ, ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਹੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖੰਡ 'ਚ ਲਿਖਿਆ, ਸ਼ਾਪ ਸ਼ਬਦਾਂ ਦੀ ਕੁਰਸੀ ਗੱਦਾ ਸੋਫਾ ਕੁਛ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ
ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੁਣਾਂ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹਾਂ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ KPS ਗਿੱਲ ਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਅੱਗੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ DGP ਜਿਹੜੇ ਖੁਦ ਆ ਉਹ ਨਹੀਂ ਰਹੇ, KPS ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾਹ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਹੈ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ ਹੈ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਏਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਏਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਆ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ। ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲੀ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ। ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸੋ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ। ਉਹ ਨਾਲ ਦੀ ਨਾਲ, ਹਾਂ, ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਦਬੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ ਕਿੱਥੇ ਢਿੱਲਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਊਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ, ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹੁਕੂਮਤਾਂ ਅਬਦਾਲੀ ਦੀ ਨਹੀਂ ਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ। ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਨਹੀਂ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ
ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ। ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ, ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ ਚੋਂ ਖਦੇੜਤਾ, ਦੁਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਬੇਅਦਬੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਆ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ, ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹੜੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਤੀ ਸੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ, ਇਹ ਕਹਿੰਦੇ ਨੇ ਭਾਂਡਾ ਭੰਡਾਰੀ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡੇ ਨਾਲ। ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ। ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ, ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। 550 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਹਿਬ ਨੂੰ ਫੜ ਕੇ ਤੇ ਸਾਲ ਦੇ ਵਿੱਚ ਤੀਜੀ ਪੈਰੋਲ ਮਿਲਦੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲਾਂ ਨਹੀਂ ਮਿਲੀਆਂ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅੰਮ੍ਰਿਤਪਾਲ ਦੇ ਵੱਲ ਰੁਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ ਕੋਈ। ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ, ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ ਇਹਦਾ, ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ, ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ
100 200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਨਹੀਂ, ਸਵਾਲ ਤਾਂ ਇਹ ਹੈ, ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਕੋਈ ਡਿਨਾਈ ਕਰ ਰਹੇ ਹੋ ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੈਂ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ। ਇੰਨੇ ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲੂਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲੂਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ ਐ ਬਣਾ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੇਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਭਾਈ ਸਾਹਿਬ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਉੱਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਦੇ, ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟਰੇਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜੇ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ ਹੈ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ। ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ ਚਿਰ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਮਿਲੇਗਾ। ਇਹ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ। ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ। ਤੁਸੀਂ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਜਿੱਤ ਜਾਂਦਾ ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਤ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ, ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪੈ ਰਹੀ ਹੈ ਸਾਡੇ ਕੋਲ। ਇੱਕ ਦੇਖੋ ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਹਾਂ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ,
ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਬਰ ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ ਆ। ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੀ ਕੀ ਪੌਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ ਹੈ। ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ। ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੀਆਂ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀਆਂ। ਕੱਲ੍ਹ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ੍ਹ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ੍ਹ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੱਲਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਏਦਾਂ ਉਂਗਲਾਂ ਦੇ ਨਚਾਇਆ ਜਾ ਰਿਹਾ ਤੇ ਕੱਲ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਵੀ ਸਰਕਾਰ ਜਿਹੜਾ ਪੰਜਾਬ ਵਿੱਚ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮੁਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਆ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ।
ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ। ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਬਾਈ ਦੀਪ ਸਿੱਧੂ ਨੇ ਇੱਕ ਬਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ। ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ। ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਸੁੱਟਣੀ ਸ਼ੁਰੂ ਕਰਦੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ। 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ। ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤਿਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ। ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ। ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ। ਤੇ ਮੈਨੂੰ ਲੱਗਦਾ ਨਾ 5 ਸਾਲ ਨਹੀਂ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਦੀ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ। ਮੀਡੀਆ ਪ੍ਰੈਸ ਕਾਨਫਰੰਸ, ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ। ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂ ਵਜਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ, ਨਾ ਹੋ ਰਿਹਾ, ਤਾਂ ਵੀ ਕੋਈ ਗੱਲ ਨਹੀਂ। ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ। ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ। ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ। ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ।
ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ। ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ ਇੱਥੇ। ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚਿਆਂ ਦੀ ਤਾਦਾਦ ਜ਼ਿਆਦਾ ਹੈ ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪੜ੍ਹਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ ਹੈ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਸੁੱਟਕੋ ਸੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ ਹੈ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ, ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਦੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ। ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਹੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ ਸ਼ਾਪ ਸ਼ਬਦਾਂ ਦੀ ਕੁਰਸੀ ਗੱਦਾ ਸੋਫਾ ਕੁਝ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹੈ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਉਹਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਅੱਗੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ, ਦੂਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਏਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਏਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਹੈ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮ ਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮ ਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ?
ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ ਹੁਣ ਅੱਜ ਜੀਰੇ ਮੋਰਚਾ ਲੱਗਾ ਹੈ। ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ, ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ, ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ, ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸਰੋਤ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ, ਉਹ ਨਾਲ ਦੀ ਨਾਲ ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ ਆਉਣ ਵਾਲੇ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਦਬੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ ਕਿੱਥੇ ਢਿੱਲ ਆ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਵਾਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹੁਕੂਮਤਾਂ ਅਬਦਾਲੀ ਦੀ ਨਹੀਂ ਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਨਹੀਂ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ, ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ 'ਚੋਂ ਖਦੇੜਤਾ, ਦੁਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ, ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਬੇਅਦਬੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂ ਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਆ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ? ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹਦੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਤੀ ਸੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ? ਇਹ ਕਹਿੰਦੇ ਨੇ ਭਾਂਡਾ ਭੰਡਾਰੀ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡਾ ਨਹੀਂ। ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ। ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ, ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। ਸਾਡੇ 500 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਧ ਨੂੰ ਫੜ ਕੇ ਤੇ ਸਾਧ ਵਿੱਚ ਤੀਜੀ ਰਿਪਰੋਲ ਮਿਲਦੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਹੋਈਆਂ, ਪਰੌਲਾਂ ਨਹੀਂ ਮਿਲੀਆਂ। ਦੇਖੋ, ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ।
ਜਦੋਂ ਅਮਰਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅਮਰਤਪਾਲ ਦੇ ਵੱਲ ਰੁਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪੈਣ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ ਕੋਈ। ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ, ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ, ਤਾਂ ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ, ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ 100-100, 200-200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਸਵਾਲ ਤਾਂ ਇਹ ਹੈ, ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਕੋਈ ਡਿਨਾਈ ਕਰ ਰਹੇ ਹੋ ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ? ਮੇਰੇ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ, ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲਿਊਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲਿਊਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਐ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਭਾਈ ਸਾਹਿਬ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਉੱਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਹੈ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਤੇ ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ, ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜਾਏ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ ਹੈ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ।
ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਮਿਲੇਗਾ, ਜਿਹੜਾ ਤੇ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ। ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ ਤੁਸੀਂ। ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ ਜੋ ਚੱਲੀ ਜਾਂਦਾ, ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਤ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪਹਿਰਾ ਹੀ ਹੈ ਸਾਡੇ ਕੋਲ ਇੱਕ। ਦੇਖੋ ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ। ਗੁਰ ਕੇ ਤੁਰੇ ਹਾਂ ਸਤਿਗੁਰ ਦੀ ਅਗਵਾਈ ਦੇ ਵਿੱਚ, ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ, ਆਪ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ, ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਵਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੇ ਆ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀ ਹੈ, ਕੱਲ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੰਦਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ,
ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਇਹ ਹਸ਼ਰ ਕੀਤਾ ਗਿਆ ਹੈ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਇੱਦਾਂ ਉਂਗਲਾਂ ਤੇ ਨਚਾਇਆ ਜਾ ਰਿਹਾ ਤੇ ਕੱਲ ਨੂੰ ਹੋਰ ਕੋਈ ਮੰਗ ਰੱਖ ਦੇਣਗੇ। ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ? ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਵੀ ਸਰਕਾਰ ਜਿਹੜਾ ਪੰਜਾਬ ਦੇ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਹਾਂ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ। ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਬਾਈ ਦੀਪ ਸਿੱਧੂ ਨੇ ਇੱਕ ਵਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ। ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ। ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਇਆ, ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ। 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ। ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤੀਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ। ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ। ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ। ਤੇ ਮੈਨੂੰ ਲੱਗਦਾ ਨਾ 5 ਸਾਲ ਹੀ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਿਆ। ਤੁਹਾਡੀ ਆਪਣੀ ਆਈਡੀਓਲੋਜੀ ਦੀ ਗੱਲ ਕੀ ਹੈ? ਆਈਡੀਓਲੋਜੀ ਦਾ ਡਾਟੇ ਕਿਉਂ ਸੰਦ ਦੀ ਕਾਰਨ ਦੇ ਬਾਅਦ ਜਿਸ ਤਰੀਕੇ ਦੇ ਨਾਲ ਵੀਡੀਓ ਬਲੌਗ ਗੁਰੂ ਘਰਾਂ ਦੇ ਨਾਲ ਹੋਰ ਅਦਾਰੇ ਦੇ ਵੀਡੀਓ ਬਲੌਗ ਹੋ ਗਈਆਂ, ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਲੀਗ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ,
ਮੀਡੀਆ ਪ੍ਰੈਸ ਕਾਨਫਰੰਸ ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ। ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ ਨਾ ਹੋ ਰਿਹਾ ਤਾਂ ਵੀ ਕੋਈ ਗੱਲ ਨਹੀਂ, ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ। ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ। ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ। ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ। ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚਿਆਂ ਦੀ ਤਾਦਾਦ ਜ਼ਿਆਦਾ ਹੈ ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ, ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪਲਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਛੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ। ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ। ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਹੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਦਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ। ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ, ਛਾਪ ਸ਼ਬਦਾਂ ਦੇ ਕੁਰਸੀ ਗੱਦਾ ਸੋਫਾ ਕੁਛ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨੌਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨੌਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਛ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ। ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹਾਂ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ। ਉਹਦੇ ਘਰ ਵਾਲੀ ਦੀ ਫੋਟੋ KPS ਗਿੱਲ ਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ। ਬਾਣੀ ਦੇ ਕੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ DGP ਜਿਹੜੇ ਖੁਦ ਆ ਉਹ ਨਹੀਂ ਰਹੇ। KPS ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਹੈ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ
ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। ਐਸਜੀਪੀਸੀ ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ ਹੈ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਚਾਬੀਆਂ ਦੇ ਮੋਰਚੇ ਲੱਗੇ ਆ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਇਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਇਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, ਡੀਸੀ ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਦੀ ਜਿਹੜਾ ਪਾਵਰ ਜਿਹੜੀ ਹੈ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ। ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲੀ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ, ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ। ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸਰੋਤ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ। ਉਹ ਨਾਲ ਦੀ ਨਾਲ, ਹਾਂ, ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਦਬੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ ਕਿੱਥੇ ਢਿੱਲ ਆ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਊਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ, ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹਕੂਮਤਾਂ ਅਬਦਾਲੀ ਦੀ ਨਿਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ, ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ, ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ 'ਚੋਂ ਖਦੇੜਤਾ, ਦੋਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ, ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ? 1.5 ਮਹੀਨੇ ਦਾ ਸਮਾਂ ਮੰਗਿਆ, ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਦੋਸ਼ੀ ਕਰਦੇ ਹੋ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂ ਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਹੈ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਹੈ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ? ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹੜੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਦੀ ਪਿੱਛੇ ਜੇ ਕਿਸੇ ਨੇ। ਇਹ ਕੀ ਕਰਦੇ ਨੇ? ਇਹ ਕਹਿੰਦੇ ਨੇ ਭਾਂਡਾ ਭੰਡਾਰੀ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡਾ ਨਹੀਂ। ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ
ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ, ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। ਸਾਡੇ 500 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਹਿਬ ਨੂੰ ਫੜ ਕੇ ਤੇ ਸਾਲ ਦੇ ਵਿੱਚ ਤੀਜੀ ਪੈਰੋਲ ਮਿਲਦੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲਾਂ ਨਹੀਂ ਮਿਲੀਆਂ ਅਜੇ ਤੱਕ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅਮਰਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅਮਰਤਪਾਲ ਦੇ ਵੱਲ ਰੁਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ ਕੋਈ। ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ, ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ, ਇਹਦਾ ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ 100-100, 200-200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਨਹੀਂ, ਸਵਾਲ ਤਾਂ ਇਹ ਹੈ ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਵੀ ਡਿਨਾਈ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੈਂ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ, ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲਿਊਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲਿਊਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਬਣਾ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਭਾਈ ਸਾਹਿਬ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਹੈ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਤੇ ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟਰੇਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ
ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ, ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜੇ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ ਹੈ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ। ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ। ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ ਤੁਸੀਂ। ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਨ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਚੱਲੀ ਜਾਂਦਾ, ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਤ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ, ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਵੀ ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ? ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਹੀ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪਹਿਰਾ ਹੀ ਹੈ ਸਾਡੇ ਕੋਲ ਇੱਕ। ਦੇਖੋ ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਬਰ ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ ਆ, ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ ਹੈ। ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ, ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਵਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੇ ਆ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ।
ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀ ਹੈ। ਕੱਲ੍ਹ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ੍ਹ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਵੀ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ੍ਹ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੱਲਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਇੱਦਾਂ ਉਂਗਲਾਂ 'ਤੇ ਨਚਾਇਆ ਜਾ ਰਿਹਾ ਤੇ ਕੱਲ੍ਹ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਵੀ ਸਰਕਾਰ ਜਿਹੜਾ ਪੰਜਾਬ ਦੇ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮੁਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਆ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ, ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਬਾਈ ਦੀਪ ਸਿੱਧੂ ਨੇ ਇੱਕ ਬਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ, ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਹੈ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ, ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਇਆ, ਲਾਉਣ ਤੋਂ ਬਾਅਦ 'ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ
ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈੱਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ, 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ, ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤੀਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ, ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ, ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ, ਤੇ ਮੈਨੂੰ ਲੱਗਦਾ ਨਾ 5 ਸਾਲ ਹੀ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਤੁਹਾਡੀ ਆਪਣੀ ਆਈਡੀਓਲੋਜੀ ਦੀ ਗੱਲ ਕੀ ਆਈਡੀਓਲੋਜੀ ਦਾ ਡਾਟੇ ਕਿਉਂ ਸੰਦ ਦੀ ਅਕਾਲ ਦੇ ਨਾਲ ਕਿਸ ਤਰੀਕੇ ਦੇ ਨਾਲ ਵੀਡੀਓ ਬਲੌਗ ਗੁਰੂ ਘਰਾਂ ਦੇ ਨਾਲ ਹੋਰ ਅਦਾਰੇ ਦੀ ਵੀਡੀਓ ਬਲੌਗ ਹੋ ਗਈਆਂ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਵੀਰ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ। ਮੀਡੀਆ ਪ੍ਰੈਸ ਕਾਨਫਰੰਸ, ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ, ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਹੈ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਮਝਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ, ਨਾ ਹੋ ਰਿਹਾ, ਤਾਂ ਵੀ ਕੋਈ ਗੱਲ ਨਹੀਂ, ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ, ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ, ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ, ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ। ਉਸ ਤੋਂ ਬਾਅਦ 'ਚ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ, ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ, ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ, ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚੇ ਇੰਤਜ਼ਾਰ ਜ਼ਿਆਦਾ, ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ, ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪਲਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਛੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ, ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ, ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਜੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ, ਛਾਪ ਸ਼ਬਦਾਂ ਦੇ ਕੁਰਸੀ ਗੱਦਾ ਸੋਫਾ ਕੁਛ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ
ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਸੋ ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ, ਕਿਉਂਕਿ ਦੇਖੋ ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ, ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਛ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੁਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹੈ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਉਹਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਕੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਇਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਇਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੇ ਵੀ ਸਾਡੀ ਇਜਾਜ਼ਤ ਤੋਂ ਬਿਨਾਂ, DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਹੈ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ ਹੈ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ। ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ। ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸਰੋਤ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ। ਉਹ ਨਾਲ ਦੀ ਨਾਲ, ਹਾਂ, ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਨਤੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝ ਆ, ਕਿੱਥੇ ਢਿੱਲਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਊਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹਕੂਮਤਾਂ ਅਬਦਾਲੀ ਦੀ ਨਿਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ।
ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ, ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ ਚੋਂ ਖਦੇੜਤਾ, ਦੋਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਅੱਗੇ ਵਾਲੇ ਦੋਸ਼ੀ ਕਿਹਨੂੰ ਮੰਨਦੇ ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਦੋਸ਼ੀ ਕਰਦੇ ਇਹਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂ ਘਰ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਹੈ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ, ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਹੈ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹੜੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਤੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ, ਇਹ ਕਹਿੰਦੇ ਨੇ ਭਾਂਡਾ ਭੰਡਾਰੀ ਹੈ, ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡੇ ਨਾਲ। ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ। ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ, ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। 550 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਧ ਨੂੰ ਫੜ ਕੇ ਤੇ ਸਾਧ ਵਿੱਚ ਤੀਜੀ ਵਾਰੀ ਪੈਰੋਲ ਮਿਲਦੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲ ਵਾਲੀ ਮਿਲੀ ਆ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅਮਰਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅਮਰਤਪਾਲ ਦੇ ਵੱਲ ਰੁਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ ਕੋਈ। ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ, ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ, ਤਾਂ ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ, ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ
100 200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਨਹੀਂ, ਸਵਾਲ ਤਾਂ ਇਹ ਹੈ ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਵੀ ਡਿਨਾਈ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੈਂ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ ਹੈ। ਇੰਨੇ ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲੂਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲੂਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਐ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਪੈਸਾ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਉੱਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਹੈ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਤੇ ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ। ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜੇ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ। ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ, ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀ ਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ। ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ ਤੁਸੀਂ। ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਚੱਲੀ ਜਾਂਦਾ, ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ, ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਹੈ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪਹਿਰਾ ਹੀ ਹੈ ਸਾਡੇ ਕੋਲ ਇੱਕ। ਦੇਖੋ ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ,
ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਬਰ ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ ਆ। ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ। ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ। ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੀਆਂ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀਆਂ। ਕੱਲ੍ਹ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ੍ਹ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ੍ਹ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ ਹੈ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੰਦਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਏਦਾਂ ਉਂਗਲਾਂ ਤੇ ਨਚਾਇਆ ਜਾ ਰਿਹਾ ਤੇ ਕੱਲ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਵੀ ਸਰਕਾਰ ਜਿਹੜਾ ਪੰਜਾਬ ਦੇ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਆ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ।
ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਣਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ। ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਭਾਈ ਦੀਪ ਸਿੱਧੂ ਨੇ ਇੱਕ ਵਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ। ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ। ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈੱਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ। 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ। ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤੀਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ। ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ। ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ। ਤੇ ਮੈਨੂੰ ਲੱਗਦਾ ਨਾ 5 ਸਾਲ ਹੀ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਤੁਹਾਡੀ ਆਪਣੀ ਆਈਡੀਓਲੋਜੀ ਦੀ ਗੱਲ ਅੱਗੇ ਆਈਡੀਓਲੋਜੀ ਦਾ ਡਾਟੇ ਕਿਉਂ ਸੰਦ ਦੀ ਦੁਕਾਨ ਦੇ ਬਾਰੇ ਜਿਸ ਤਰੀਕੇ ਦੇ ਨਾਲ ਵੀਡੀਓ ਬਲੌਗ ਗੁਰੂ ਘਰਾਂ ਦੇ ਨਾਲ ਹੋਰ ਅਦਾਰੇ ਦੀ ਵੀਡੀਓ ਬਲੌਗ ਹੋ ਗਈਆਂ, ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਵਹੀਰ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤੇ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ। ਮੀਡੀਆ ਪ੍ਰੈਸ ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ। ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂ ਵਜਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ ਨਾ ਹੋ ਰਿਹਾ ਤਾਂ ਵੀ ਕੋਈ ਗੱਲ ਨਹੀਂ, ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ। ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ। ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ। ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਇਹ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ।
ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ। ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ ਇੱਥੇ। ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚੇ ਦੀ ਤਾਦਾਦ ਜ਼ਿਆਦਾ ਆ ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪਲਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ ਹੈ। ਹੁਣ ਇਹ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ ਉਹ ਕੋ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਸੁੱਟ ਛੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ ਹੈ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ, ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤਮਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ। ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਹੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ ਛਾਪ ਸ਼ਬਦਾਂ ਦੇ ਕੁਰਸੀ ਗੱਦਾ ਸੋਫਾ ਕੁਝ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹੈ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ ਕੇਪੀਐਸ ਗਿੱਲ ਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ ਹੈ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਕੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ ਡੀਜੀਪੀ ਜਿਹੜੇ ਖੁਦ ਆ ਉਹ ਨਹੀਂ ਰਹੇ, ਕੇਪੀਐਸ ਗਿੱਲ ਵਰਗੇ ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ ਉਹ ਤੁਰ ਗਏ, ਤੇ ਉਹਨਾਂ ਦੇ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਡਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਡਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਹੈ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। ਐਸਜੀਪੀਸੀ ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਏਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਏਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, ਡੀਸੀ ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਹੈ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮ ਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮ ਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ?
ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ ਹੈ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ, ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ, ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ, ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸਰੋਤ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ, ਉਹ ਨਾਲ ਦੀ ਨਾਲ, ਹਾਂ ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ ਆਉਣ ਵਾਲੇ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਨਤੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ, ਕਾਰਨ ਕਿਤੇ ਸਮਝਿਆ ਕਿੱਥੇ ਢਿੱਲਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਵਾਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ, ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹੁਕੂਮਤਾਂ ਅਬਦਾਲੀ ਦੀ ਨਿਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ, ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ, ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ ਚੋਂ ਖਦੇੜਤਾ, ਦੋਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ, ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ, ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਬੇਅਦਬੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ, ਜਦੋਂ ਵੱਡੇ ਘੱਲੂ ਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਹੈ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ, ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹਦੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਦੀ ਸੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ? ਇਹ ਕਹਿੰਦੇ ਨੇ ਭਾਂਡਾ ਭੰਡਾਰੀ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡੇ ਨਾਲ। ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ, ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। 550 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ, ਸੌਦੇ ਸਾਹਿਬ ਨੂੰ ਫੜ ਕੇ ਤੇ ਸਾਲ ਦੇ ਤੀਜੀ ਰਿਪੋਰਟ ਮਿਲਦੀ ਹੈ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲਾਂ ਨਹੀਂ ਮਿਲੀਆਂ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ, ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ।
ਜਦੋਂ ਅਮਰਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅਮਰਤਪਾਲ ਦੇ ਵੱਲ ਰੋਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ। ਕੋਈ ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ, ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ, ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ ਇਹਦਾ, ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ, ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਆ ਗਾਂ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ 100-100, 200-200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਸਵਾਲ ਤਾਂ ਇਹ ਹੈ, ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਕੋਈ ਡਿਨਾਈ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੈਂ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ, ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲਿਊਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲਿਊਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਐ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਪੈਸਾ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਦੇ, ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ, ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜੇ। ਸੋ ਇਸ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ।
ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ, ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ। ਤੁਸੀਂ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਨ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਜਿੱਤ ਜਾਂਦਾ ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ ਕਰਨੀ? ਉਹਦੇ 'ਚ ਚੰਗੇ ਸਿਰਤ ਸਿੰਘ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਵੀ ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪਹਿਰਾ ਹੀ ਹੈ ਸਾਡੇ ਕੋਲ ਇੱਕ। ਦੇਖੋ ਜ਼ਾਲਮ ਹਕੂਮਤ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਸਿੰਘ ਹੋਣੇ ਚਾਹੀਦੇ ਆ, ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ। ਆਪ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ, ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਵਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੀਆਂ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀ ਹੈ, ਕੱਲ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਬਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਬਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ।
ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੱਲਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲੋਂ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ। ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ। ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਹਸ਼ਰ ਕੀਤਾ ਗਿਆ ਹੈ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਇੱਦਾਂ ਉਂਗਲਾਂ ਤੇ ਨਚਾਇਆ ਜਾ ਰਿਹਾ ਤੇ ਕੱਲ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਕਿ ਸਰਕਾਰ ਜਿਹੜਾ ਪੰਜਾਬ ਦੇ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਹਾਂ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ। ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਬਾਈ ਦੀਪ ਸਿੱਧੂ ਨੇ ਇੱਕ ਬਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ, ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ। ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ, ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਛੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ। 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ, ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇੱਦਾਂ ਲੋਕਾਂ ਤੇ ਜ਼ੁਲਮ ਕੀਤੀਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ, ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ। ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ।
ਤੇ ਮੈਨੂੰ ਲੱਗਦਾ ਨਾ 5 ਸਾਲ ਹੀ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਤੁਹਾਡੀ ਆਪਣੀ ਆਈਡੀਓਲੋਜੀ ਦੀ ਕਰਕੇ ਆਈਡੀਓਲੋਜੀ ਦਾ ਡਾਡੇ ਕਿਉਂ ਸੰਦ ਦੀ ਦੁਕਾਨ ਦੇ ਨਾਲ ਵੀਡੀਓ ਬਲੌਗ ਗੁਰੂ ਘਰਾਂ ਦੇ ਨਾਲ ਹੋਰ ਅਦਾਰੇ ਦੇ ਵੀਡੀਓ ਬਲੌਗ ਹੋ ਗਈਆਂ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਲੀਗ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤਾਂ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰਨ। ਮੀਡੀਆ ਪ੍ਰੈਸ ਕਾਨਫਰੰਸ, ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ, ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂ ਵਜਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ ਨਾ ਹੋ ਰਿਹਾ ਤਾਂ ਵੀ ਕੋਈ ਗੱਲ ਨਹੀਂ, ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਇਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ। ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ, ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ, ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ, ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ, ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ। ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚਿਆਂ ਦੀ ਤਾਦਾਦ ਜ਼ਿਆਦਾ ਹੈ, ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ, ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨਹੀਂ ਲੱਗਣਾ, ਮੈਂ ਤੇ ਜੰਮਿਆ ਪੜ੍ਹਿਆ ਇੱਥੇ ਸੀ। ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਛੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ। ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ ਤੇ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ। ਚੋਰੀਆਂ, ਡਕੈਤੀਆਂ, ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਹੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਦਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ, ਸ਼ਾਪ ਸ਼ਬਦਾਂ ਦੀ ਕੁਰਸੀ, ਗੱਦਾ, ਸੋਫਾ ਕੁਝ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨੌਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨੌਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਝ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ। ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹਾਂ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ KPS ਗਿੱਲ ਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਵੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਉਹਦਾ ਦੋਸ਼ੀ ਸਾਨੂੰ ਬਣਾਇਆ ਜਾਣਾ ਹੈ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਕੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ ਇੱਥੇ DGP ਜਿਹੜੇ ਖੁਦ ਆ ਉਹ ਨਹੀਂ ਰਹੇ
KPS ਗਿੱਲ ਵਰਗੇ ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ ਉਹ ਤੁਰ ਗਏ ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਹੈ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ ਸ਼੍ਰੋਮਣੀ ਕਮੇਟੀ ਦੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ ਹੈ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਏਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਏਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਦੀ ਜਿਹੜਾ ਪਾਵਰ ਜਿਹੜੀ ਆ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸੋ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ। ਉਹ ਨਾਲ ਦੀ ਨਾਲ ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਦਬੀਆਂ ਨੂੰ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ ਕਿੱਥੇ ਢਿੱਲਾ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਊਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹਕੂਮਤਾਂ ਅਬਦਾਲੀ ਦੀ ਨਿਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ, ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ, ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ 'ਚੋਂ ਖਦੇੜਤਾ, ਦੁਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ, ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ? 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਬੇਅਦਬੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂ ਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਹੈ ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ ਹੈ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ,
ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ, ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਹੈ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹੜੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਦੀ ਸੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ, ਇਹ ਕਹਿੰਦੇ ਨੇ ਭਾਂਡਾ ਭੰਡਾਰੀ ਹੈ, ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡੇ ਨਾਲ। ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ, ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ, ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। ਸਾਡੇ 500 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ, ਸੌਦੇ ਸਾਹਿਬ ਨੂੰ ਫੜ ਕੇ ਤੇ ਸਾਲ ਦੇ ਵਿੱਚ ਤੀਜੀ ਪੈਰੋਲ ਮਿਲਦੀ ਹੈ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪੈਰੋਲਾਂ ਨਹੀਂ ਮਿਲੀਆਂ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ, ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅੰਮ੍ਰਿਤਪਾਲ ਦੇ ਵੱਲ ਰੋਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪਏ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ ਕੋਈ। ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ, ਡਰੋਨਾਂ ਫੜ ਲਈਆਂ ਜੀ, ਆਹ ਹੋ ਗਿਆ ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪਿੰਡਾਂ 'ਚ ਉਦੋਂ 10-10 20-20 ਬੰਦੇ ਪੁਲਿਸ ਵਾਲੇ ਹੈਗੇ ਆ, ਵਹੀਰ ਦੇ ਬਾਹਰ 100-100 200-200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਸਵਾਲ ਤਾਂ ਇਹ ਹੈ, ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਕੋਈ ਡਿਨਾਈ ਕਰ ਰਹੇ ਹੋ, ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ? ਮੇਰੇ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ, ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲਿਊਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲਿਊਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ, ਐ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਉੱਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਦੇ, ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ
ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਿਰ ਨਾਲ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜੇ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ ਹੈ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ। ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ ਚਿਰ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਮਿਲੇਗਾ, ਇਹ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ, ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣ ਕੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ। ਤੁਸੀਂ ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਜਿੱਤੇ ਜਾਂਦਾ ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਤ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੱਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਉਹ ਪੈ ਰਹੀ ਹੈ ਸਾਡੇ ਕੋਲ ਇੱਕ। ਦੇਖੋ ਜ਼ਾਲਮ ਹਕੂਮਤ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ ਹੈ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ। ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਸਿੰਘ ਹੋਣੇ ਚਾਹੀਦੇ ਆ, ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਸਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ ਹੈ। ਆਪ ਸਤਿਗੁਰ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ, ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੀਆਂ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ
ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀ ਹੈ, ਕੱਲ੍ਹ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ੍ਹ ਨੂੰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਭਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ, ਅੰਮ੍ਰਿਤ ਭਲਾਖੀਆਂ ਨੂੰ ਬੇਨਤੀ ਹੈ ਵੀ ਉਹ ਕੱਲ੍ਹ ਨੂੰ ਸਵੇਰੇ 10 ਵਜੇ ਜਿਹੜਾ ਹੈ ਇੱਥੇ ਕੇਸੀ ਇਸ਼ਨਾਨ ਕਰਕੇ ਪਹੁੰਚਣ। ਜਿਹੜੇ ਕਕਾਰ ਖਰੀਦਣ ਤੋਂ ਅਸਮਰੱਥ ਨੇ ਕਿਸੇ ਵੀ ਵਜ੍ਹਾ ਕਰਕੇ, ਕਕਾਰਾਂ ਦੀ ਜਿਹੜੀ ਸੇਵਾ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਇੱਥੇ ਲੈ ਲੈਣਗੇ ਜਥੇਬੰਦੀ ਤੋਂ, ਤੇ ਕਕਾਰ ਉਹਨਾਂ ਨੂੰ ਭੇਟ ਕਰ ਦਿੱਤੇ ਜਾਣਗੇ। ਤੇ ਵੱਧ ਤੋਂ ਵੱਧ ਪ੍ਰਾਣੀਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਆਪਣਾ ਸੀਸ ਗੁਰੂ ਕੇ ਚਰਨਾਂ 'ਚ ਭੇਟ ਕਰੀਏ। ਜੋ ਪੰਜਾਬ ਦੀ ਮੌਜੂਦਾ ਦਸ਼ਾ ਹੈ, ਇੱਕ ਗੱਲ ਮੈਂ ਇੱਥੇ ਖਾਸ ਕਰਨੀ ਚਾਹੁੰਦਾ, ਮੈਨੂੰ ਕਈ ਮੀਡੀਆ ਵਾਲੇ ਵੀਰਾਂ ਦੀ ਇਹ ਕਾਲ ਆਈ ਹੈ ਵੀ ਸਰਕਾਰ ਇਹ ਐਲਾਨੀਆ ਤੌਰ ਤੇ ਮੀਡੀਆ ਹਾਊਸਸ ਨੂੰ ਕਹਿ ਰਹੀ ਹੈ ਵੀ ਵਹੀਰ ਦੀ ਤੁਸੀਂ ਕੋਈ ਕਵਰੇਜ ਨਹੀਂ ਕਰਨੀ, ਜੇ ਕੀਤੀ ਤਾਂ ਤੁਹਾਡੇ ਚੈਨਲ ਬੰਦ ਕਰ ਦਿੱਤੇ ਜਾਣਗੇ। ਪਹਿਲੀ ਤੇ ਇਹ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈ ਇਹ ਚੌਥਾ ਪਿੰਦਰ ਮੰਨਿਆ ਜਾਂਦਾ ਮੀਡੀਆ, ਔਰ ਜੇ ਮੀਡੀਆ ਸਰਕਾਰ ਦੀਆਂ ਨਾ ਗਿੱਦੜ ਧਮਕੀਆਂ ਤੋਂ ਡਰ ਕੇ ਵਹੀਰ ਦੀ ਕਵਰੇਜ ਬੰਦ ਕਰਦੀ ਹੈ ਤੇ ਫਿਰ ਆਪਣੇ ਆਪ ਨੂੰ ਨਿਰਪੱਖ ਮੀਡੀਆ ਕਹਿਣ ਦਾ ਅਧਿਕਾਰ ਉਹਨਾਂ ਕੋਲ ਨਹੀਂ ਹੋਣਾ ਚਾਹੀਦਾ। ਬਹੁਤ ਐਸੇ ਸੱਜਣ ਨੇ ਜਿਹੜੇ ਪਿੱਛੋਂ ਦੀ ਇਹ ਕਹਿ ਦਿੰਦੇ ਨੇ ਵੀ ਭਾਈ ਸਾਡੇ ਤੇ ਪਾਬੰਦੀ ਹੈ। ਇਹਦਾ ਮਤਲਬ ਇਹ ਹੈ ਵੀ ਤੁਸੀਂ ਸੱਚ ਬੋਲਣ ਦੇ ਉੱਤੇ ਜਿਹੜੀ ਤੁਹਾਡੇ ਤੇ ਪਾਬੰਦੀ ਲਾ ਦੇਵੇ, ਫਿਰ ਆਪਾਂ ਆਪਣੇ ਨੂੰ ਮੀਡੀਆ ਨਾ ਖਵਾਈਏ। ਇਹੋ ਹੀ ਹਾਲ ਜੀਰੇ ਮੋਰਚੇ 'ਚ ਕੀਤਾ ਜਾ ਰਿਹਾ, ਇਹੋ ਹੀ ਬਾਈਬਲ ਦੇ ਮੋਰਚੇ 'ਚ ਕੀਤਾ ਜਾ ਰਿਹਾ। ਮੀਡੀਆ ਤੇ ਦਬਾਅ ਬਣਾ ਕੇ ਉੱਥੋਂ ਦੀ ਕਵਰੇਜ ਰੋਕੀ ਜਾ ਰਹੀ ਹੈ, ਉੱਥੇ ਪੁਲਿਸ ਲੋਕਾਂ ਨੂੰ ਡਾਂਗ ਫੇਰ ਰਹੀ ਹੈ, ਮਾਵਾਂ ਬਜ਼ੁਰਗ ਜਿਹੜੀਆਂ ਮਾਤਾਵਾਂ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਮੋਰਚਿਆਂ ਦੇ ਵਿੱਚ ਹਸ਼ਰ ਕੀਤਾ ਗਿਆ। ਸੋ ਮੇਰੀ ਇਹ ਬੇਨਤੀ ਹੈ ਵੀ ਜੇ ਤੇ ਇਸ ਤਰੀਕੇ ਨਾਲ ਅੱਜ ਮੀਡੀਆ ਨੂੰ ਇੱਦਾਂ ਉਂਗਲਾਂ ਤੇ ਨਚਾਇਆ ਜਾ ਰਿਹਾ ਤੇ ਕੱਲ੍ਹ ਨੂੰ ਹੋਰ ਕੋਈ ਮੰਗ ਰੱਖ ਦੇਣਗੇ, ਕਿੰਨੀਆਂ ਕੁ ਮੰਗਾਂ ਸਰਕਾਰ ਦੀਆਂ ਪੂਰੀਆਂ ਕਰਨੀਆਂ। ਸੋ ਆਪਣਾ ਫਰਜ਼ ਇਹ ਹੈ, ਜਿਹੜੇ ਮੀਡੀਆ ਵਾਲੇ ਸਹਿਰਦ ਬੰਦੇ ਨੇ ਉਹਨਾਂ ਦਾ ਫਰਜ਼ ਇਹ ਹੈ ਵੀ ਜਿਨ੍ਹਾਂ ਨੇ ਇਹ ਸਹੁੰ ਖਾਧੀ ਹੈ ਵੀ ਅਸੀਂ ਸੱਚ ਨੂੰ ਦਿਖਾਉਣਾ ਹੈ, ਫਿਰ ਸਰਕਾਰਾਂ ਜ਼ਬਰ ਕਰਦੀਆਂ ਹੁੰਦੀਆਂ, ਪਰ ਆਪਾਂ ਚੈਨਲ ਡਿਲੀਟ ਹੋਣ ਦੇ ਜਾਂ ਕਿਸੇ ਵੀ ਐਸੇ ਮੌਕੇ ਤੋਂ ਡਰ ਕੇ ਜੇ ਚੁੱਪ ਕਰ ਗਏ ਫਿਰ ਤੇ ਉਹਨਾਂ ਦੇ ਇਸ਼ਾਰੇ ਤੇ ਨੱਚਣ ਜੋਗੇ ਰਵਾਂਗੇ। ਲੱਗਦਾ ਹੈ ਵੀ ਸਰਕਾਰ ਜਿਹੜਾ ਪੰਜਾਬ ਵਿੱਚ ਡੈਮੋਕ੍ਰੇਸੀ ਦਾ ਵੀ ਕਤਲ ਇਸ ਤਰੀਕੇ ਦੇ ਨਾਲ ਕਰਦੀ ਜਾ ਰਹੀ ਹੈ। ਡੈਮੋਕ੍ਰੇਸੀ ਦਾ ਤਾਂ ਪਹਿਲਾਂ ਵੀ ਸਿਰਫ ਮੁਖੌਟਾ ਪਹਿਨਿਆ ਹੋਇਆ ਹਿੰਦੁਸਤਾਨ ਦੇ ਵਿੱਚ, ਪਰ ਜਿਹੜਾ ਇਹ ਗੱਲ ਕਹਿ ਦੇਣੀ ਕਿਸੇ ਨੂੰ ਵੀ ਕਿਸੇ, ਦੇਖੋ ਅਸੀਂ ਜਿੱਥੇ ਜਿੱਥੇ ਗਏ ਹਾਂ ਉੱਥੇ ਉੱਥੇ ਜਾ ਕੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ, ਹਜ਼ਾਰਾਂ ਲੋਕ ਸਮਾਗਮਾਂ 'ਚ ਹਾਜ਼ਰੀ ਭਰਦੇ ਰਹੇ ਨੇ, ਸੈਂਕੜਿਆਂ ਦੀ ਗਿਣਤੀ 'ਚ ਹਰ ਰੋਜ਼ ਅੰਮ੍ਰਿਤ ਸੰਚਾਰ ਹੁੰਦਾ ਰਿਹਾ। ਇਸ ਦੇ ਵਿੱਚ ਕੋਈ ਐਸੀ ਗੱਲ ਹੋਵੇ ਜਿਹੜੀ ਸਮਾਜ ਨੂੰ ਤੰਗ ਕਰਨ ਵਾਲੀ ਹੋਵੇ, ਕੋਈ ਐਸੀ ਗੱਲ ਕੀਤੀ ਗਈ ਹੋਵੇ ਜਿਹੜੀ ਸਮਾਜ ਨੂੰ ਪਰੇਸ਼ਾਨ ਕਰਦੀ ਹੈ, ਗੁਰੂ ਘਰਾਂ ਦੀ ਮਰਿਆਦਾ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਪੰਜਾਬ ਦੇ ਹੱਕਾਂ ਲਈ ਸੰਘਰਸ਼ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸੋ ਇਸ ਕਰਕੇ ਕੋਈ ਐਸਾ ਸੋਸ਼ਲ ਐਂਟੀ ਸੋਸ਼ਲ ਐਲੀਮੈਂਟ ਤੇ ਕੋਈ ਨਹੀਂ ਇੱਥੇ ਤੁਰਿਆ ਫਿਰਦਾ, ਤੇ ਸਰਕਾਰ ਜੇ ਫਿਰ ਵੀ ਇਦਾਂ ਦੀ ਪਾਬੰਦੀ ਲਾਊਗੀ ਤੇ ਫਿਰ ਸਾਨੂੰ ਇਹ ਸੋਚਣ ਤੇ ਮਜਬੂਰ ਹੋਣਾ ਜ਼ਰੂਰ ਪਊਗਾ ਵੀ ਇੱਥੇ ਡੈਮੋਕ੍ਰੇਸੀ ਪਹਿਲਾਂ ਵੀ ਨਹੀਂ ਸੀ, ਮਖੌਟਾ ਸੀ, ਹੁਣ ਮਖੌਟਾ ਵੀ ਲਾ ਕੇ ਸੁੱਟ ਦਿੱਤਾ ਉਹਨਾਂ ਨੇ। ਹੁਣ ਉਹਨਾਂ ਨੇ ਕਿਹਾ ਵੀ ਸਾਨੂੰ ਮਖੌਟੇ ਦੀ ਵੀ ਲੋੜ ਨਹੀਂ। ਤੁਸੀਂ ਸਰਕਾਰ ਨੂੰ ਇਸ ਮੌਕੇ ਕੁਝ ਕਹਿਣਾ ਚਾਹੁੰਦੇ ਹੋ ਜੀ? ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ। ਜਿਹੜੇ ਰਾਹ ਤੇ ਸਰਕਾਰ ਤੁਰ ਪਈ ਹੈ, ਭਾਈ ਦੀਪ ਸਿੱਧੂ ਨੇ ਇੱਕ ਬਚਨ ਕੀਤੇ ਸੀ ਮੌਜੂਦਾ ਮੁੱਖ ਮੰਤਰੀ ਦੇ ਮੁਤਲਕ, ਉਹਨਾਂ ਨੂੰ ਪੁੱਛਿਆ ਗਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਆਪਣੇ ਬੇਅੰਤ ਸਿੰਘ ਦੇ ਰਾਹ ਤੇ ਤੁਰ ਪੈਣਗੇ। ਤੇ ਜਿੱਦਾਂ ਦੇ ਤਰੀਕੇ ਨਾਲ ਵਿਹਾਰ ਕੀਤਾ ਜਾ ਰਿਹਾ ਹੈ, ਜੀਰੇ ਮੋਰਚਾ ਲੱਗਾ ਹੈ, ਉਹ ਕਹਿੰਦੇ ਵੀ ਮੋਰਚਾ ਇਲੀਗਲ ਹੈ, ਪਰ ਮੋਰਚਾ ਜਿਹੜਾ ਵਾ ਉਹ ਅਧਿਕਾਰ ਨਹੀਂ ਹੈਗਾ ਲੋਕਾਂ ਨੂੰ ਲਾਉਣ ਦਾ। ਮਤਲਬ ਜੇ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਪ੍ਰੋਟੈਸਟ ਦਾ ਅਧਿਕਾਰ ਨਹੀਂ ਰਹਿੰਦਾ, ਸ਼ਾਂਤਮਈ ਮੋਰਚਾ ਲਾਉਣ ਦਾ ਅਧਿਕਾਰ ਨਹੀਂ ਰਹਿੰਦਾ, ਤੇ ਫਿਰ ਲੋਕਾਂ ਨੂੰ ਇਹੋ ਕਿਹਾ ਜਾ ਰਿਹਾ ਵੀ ਸ਼ਾਂਤਮਈ ਤੁਹਾਡਾ ਕੁਝ ਨਹੀਂ ਬਣਨਾ, ਤੁਸੀਂ ਜਿਹੜਾ ਦੂਜਾ ਤਰੀਕਾ ਚੱਕਣਾ ਚੱਕ ਲਓ। ਸੋ ਫਿਰ ਬਾਅਦ ਜਿੰਨਾ ਕੀ ਕਹਿਣਾ ਵੀ ਲੋਕ ਵਾਇਲੈਂਟ ਨੇ। ਹੁਣ ਜੇ ਸ਼ਾਂਤਮਈ ਤੁਸੀਂ ਮੋਰਚਾ ਲਾਉਣ ਦਾ ਅਧਿਕਾਰ ਵੀ ਲੋਕਾਂ ਕੋਲ ਖੋਹ ਰਹੇ ਹੋ ਡੈਮੋਕ੍ਰੇਸੀ ਦੇ ਵਿੱਚ, ਤੇ ਫਿਰ ਲੋਕਾਂ ਦਾ ਕੋਈ ਦੋਸ਼ ਨਹੀਂ ਜੇ ਕੱਲ ਨੂੰ ਨੌਜਵਾਨੀ ਕਿਸੇ ਹੋਰ ਪਾਸੇ ਤੁਰ ਪੈਂਦੀ ਹੈ ਆਪਣੇ ਹੱਕ ਲੈਣ ਵਾਸਤੇ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਜਿੰਨੇ ਲਾਗੇ ਦੇ 50 ਪਿੰਡਾਂ ਦਾ ਪਾਣੀ ਖਰਾਬ ਕਰ ਦਿੱਤਾ ਹੈ। ਸ਼ਰਾਬ ਦੀ ਫੈਕਟਰੀ ਲੀਗਲ ਹੈ, ਵੈਸੇ ਕੋਈ ਸ਼ਰਾਬ ਚੰਗੀ ਚੀਜ਼ ਹੈਗੀ ਸਮਾਜ ਵਾਸਤੇ? ਨਹੀਂ ਹੈਗੀ। ਸਰਕਾਰਾਂ ਆਪਣੇ ਮੁਨਾਫੇ ਵਾਸਤੇ ਐਸੀਆਂ ਫੈਕਟਰੀਆਂ ਲਾਉਂਦੀਆਂ ਨੇ, ਉਹਨਾਂ ਕੋਲ ਟੈਕਸ ਵਸੂਲਦੀਆਂ ਨੇ, ਉਹਨਾਂ ਕੋਲ ਹਿੱਸਾ ਲੈਂਦੀਆਂ ਨੇ। ਸਮਾਜ ਲਈ ਇਹ ਕੋਈ ਚੰਗੀ ਚੀਜ਼ ਨਹੀਂ। ਦੁਨੀਆ ਦਾ ਕੋਈ ਬੰਦਾ ਉੱਠ ਕੇ ਨਹੀਂ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸ਼ਰਾਬ ਚੰਗੀ ਹੈ, ਸਾਰੇ ਮਾੜੀ ਕਹਿਣਗੇ। ਜਿਹੜੀ ਸ਼ਰਾਬ ਦੀ ਫੈਕਟਰੀ ਹੈਗੀ ਮਾੜੀ ਹੈ, ਉਹਨੂੰ ਲਾਇਆ
ਲਾਉਣ ਤੋਂ ਬਾਅਦ ਚ ਜਿਹੜਾ ਉਹਦਾ ਵੇਸਟ ਮਟੀਰੀਅਲ ਹੈ ਉਹਨੂੰ ਸਹੀ ਤਰੀਕੇ ਨਾਲ ਡਿਸਪੋਜ਼ ਕਰਨ ਦੀ ਬਜਾਏ, ਕਿਉਂਕਿ ਉਹਦੇ 'ਚ ਖਰਚਾ ਆਉਂਦਾ, ਉਹਦੇ 'ਚ ਬਹੁਤ ਸਮਾਂ ਲੱਗਦਾ, ਉਹਦੇ 'ਚ ਸਟਾਫ ਲੱਗਦਾ, ਉਹਨੂੰ ਉਹ ਜਿਹੜਾ ਕਹਿੰਦੇ ਨਾ ਵੀ ਉਹ ਸਵਾਹ ਕਰਨ ਦੀ ਬਜਾਏ ਉਹਨਾਂ ਨੇ ਜ਼ਮੀਨ 'ਚ ਬੋਰ ਕੱਢ ਕੇ ਤੇ ਉੱਥੇ ਜਿਹੜਾ ਵਾ ਸਾਰੀ ਦੀ ਸਾਰੀ ਲਾਹਣ ਸੁੱਟਣੀ ਸ਼ੁਰੂ ਕਰਤੀ। ਉਹ ਪਤਾ ਉਦੋਂ ਲੱਗਾ, ਪਤਾ ਨਹੀਂ ਕਦੋਂ ਦੀ ਕਰ ਰਹੇ ਆ, ਜਦੋਂ ਲੋਕਾਂ ਦੇ ਟਿਊਬਵੈਲਾਂ ਦੇ ਵਿੱਚੋਂ ਉਹ ਜ਼ਹਿਰੀਲੀ ਸ਼ਰਾਬ ਬਾਹਰ ਆਉਣ ਲੱਗ ਪਈ ਹੈ। ਇਸ ਗੱਲ ਤੇ ਮੋਰਚਾ ਲੱਗਾ ਹੈ, 3 ਮਹੀਨੇ ਹੋ ਗਏ ਉੱਥੇ ਸੰਗਤ ਬੈਠੀ ਹੈ, ਫੈਕਟਰੀ ਬੰਦ ਹੈ। ਹੁਣ ਤੁਸੀਂ ਦੱਸੋ 50 ਪਿੰਡਾਂ ਦੇ ਲੋਕ ਕੈਂਸਰ ਨਾਲ ਮਰ ਜਾਣ, ਸਰਕਾਰ ਨੂੰ ਇਹ ਮਨਜ਼ੂਰ ਹੈ? ਉੱਥੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕੈਂਸਰ ਵਰਗੀ ਬਿਮਾਰੀ ਨਾਲ ਲੈ ਕੇ ਪੈਦਾ ਹੋਣ, ਸਰਕਾਰ ਨੂੰ ਮਨਜ਼ੂਰ ਹੈ, ਉਹ ਲੀਗਲ ਹੈ ਸਾਰਾ ਕੁਝ। ਤੇ ਜੇ ਉਸ ਫੈਕਟਰੀ ਨੂੰ ਬੰਦ ਕਰਾਉਣ ਲਈ ਕੋਈ ਮੋਰਚਾ ਲਾ ਕੇ ਬਹਿ ਜਾਵੇ, ਉਹ ਸਰਕਾਰ ਕਹਿੰਦੀ ਵੀ ਇਲੀਗਲ ਹੈ। ਇਹ ਸਰਕਾਰ ਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਹੈ। ਇਦਾਂ ਲੋਕਾਂ ਤੇ ਜ਼ੁਲਮ ਕੀਤਿਆਂ ਅੱਗੇ ਸਰਕਾਰਾਂ ਰਹੀਆਂ ਨੇ, ਜਿਹੜੀਆਂ ਆਪਣੇ ਆਪ ਨੂੰ ਅਖਾਉਂਦੀਆਂ ਸੀ, ਜਿਹੜੇ ਆਪਣੇ ਆਪ ਨੂੰ ਵੱਡੇ ਅਖਾਉਂਦੇ ਸੀ ਵੀ ਅਸੀਂ ਬੜੇ ਵੱਡੇ ਆਗੂ, ਉਹਨਾਂ ਦੀ ਕੀ ਹਾਲਤ ਹੈ ਅੱਜ? ਉਹ ਜਾ ਕੇ ਪ੍ਰਧਾਨ ਮੰਤਰੀ ਕੋਲ ਮੇਰੀਆਂ ਸ਼ਿਕਾਇਤਾਂ ਕਰਨ ਜੋਗੇ ਰਹਿ ਗਏ, ਉਹਨਾਂ ਦੀ ਮੌਕੇ ਤੇ ਇਹ ਹਾਲਤ ਹੈ। ਸੋ ਜੇ ਇਹਨਾਂ ਸਰਕਾਰ ਨੇ ਵੀ ਆਪਣਾ ਹਸ਼ਰ ਇਹੋ ਕਰਾਉਣਾ, ਸਮਾਂ ਤਾਂ ਲੰਘ ਜਾਣਾ ਹੈ, ਤੇ ਮੈਨੂੰ ਲੱਗਦਾ ਨਾ 5 ਸਾਲ ਹੀ ਪੂਰੇ ਕਰਨ ਜਿੱਦਾਂ ਲੱਛਣ ਚੱਲਣ ਡਏ। ਕੀ ਲੱਗਦਾ ਤੁਹਾਨੂੰ ਕੇਵਲ ਖਾਲਸਾ ਵਹੀਰ ਦੀਆਂ ਵੀਡੀਓ ਡਿਲੀਟ ਹੋ ਜਾਣੀਆਂ, ਉਹ ਵੀ ਪੰਜਾਬ ਇੰਡੀਆ ਦੀ ਧਰਤੀ ਦੇ ਉੱਤੇ? ਦੇਖੋ, ਜੇ ਸੱਚ ਦੀ ਆਵਾਜ਼ ਇਦਾਂ ਦਬਦੀ ਹੁੰਦੀ ਤਾਂ ਫਿਰ ਸੱਚ ਬਹੁਤ ਪਹਿਲਾਂ ਦਬ ਚੁੱਕਾ ਹੁੰਦਾ। ਮੌਕੇ ਮੌਕੇ ਦੀਆਂ ਹਕੂਮਤਾਂ ਨੇ ਮੀਡੀਆ ਬਲੈਕਆਊਟਸ ਕੀਤੇ, ਲਹਿਰਾਂ ਨੂੰ ਰੋਕਣ ਲਈ, ਮੀਡੀਆ ਨੂੰ ਉੱਤੇ ਕੰਟਰੋਲ ਕਰਨ ਲਈ ਸਾਰਾ ਕੁਝ ਕੀਤਾ, ਪਰ ਇਹ ਤਾਂ ਹੋ ਰਿਹਾ, ਸਾਰੇ ਮੀਡੀਆ ਕੋਲ ਇਹਦਾ ਇੱਕੋ ਹੀ ਹੱਲ ਹੈ, ਇਕੱਠੇ ਹੋ ਕੇ ਇੱਕ ਪ੍ਰੈਸ ਕਾਨਫਰੰਸ ਕਰ। ਮੀਡੀਆ ਪ੍ਰੈਸ ਕਾਨਫਰੰਸ, ਜਿਹੜੇ ਅੱਗੇ ਪ੍ਰੈਸ ਕਾਨਫਰੰਸ ਤੁਸੀਂ ਲੈਣ ਆਉਂਦੇ ਜੋ ਲੋਕਾਂ ਦੀ ਪ੍ਰੈਸ ਕਾਨਫਰੰਸ, ਇਹ ਆਪ ਤੁਸੀਂ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰੋ ਵੀ ਜਰਨਲਿਜ਼ਮ ਦੇ ਉੱਤੇ ਇਹਨਾਂ ਨੇ ਪਾਬੰਦੀ ਲਾ ਦਿੱਤੀ ਹੈ, ਜਿਹੜੀ ਖਬਰ ਸਰਕਾਰ ਨੂੰ ਚੰਗੀ ਲੱਗਦੀ ਉਹ ਚਲਾਉਂਦੇ, ਦੂਜੀ ਡਿਲੀਟ ਕਰ ਦਿੰਦੇ। ਇਹ ਤਰੀਕਾਕਾਰ ਅਪਣਾ ਚੁੱਕੀ ਸਰਕਾਰ। ਸੰਤ ਸੀਚੇਵਾਲ ਕਹਿੰਦੇ ਨੇ ਕਿ ਉਹ ਕੁਦਰਤ ਨੂੰ ਪਿਆਰ ਕਰਦੇ, ਪਰ ਉੱਥੇ ਜਾ ਕੇ ਉਹ ਕਹਿੰਦੇ ਨੇ ਜੀਰੇ ਫੈਕਟਰੀ ਵਾਲਾ ਪਾਣੀ ਸਹੀ ਆ। ਕੀ ਲੱਗਦਾ ਜਦੋਂ ਸੱਤਾ ਦੇ ਵਿੱਚ ਆ ਗਏ ਤਾਂ ਫਿਰ ਰੁਖ ਕਿਉਂ ਬਦਲ ਗਿਆ? ਬਹੁਤ ਬੰਦੇ ਕੁਰਸੀ ਤੇ ਬੈਠ ਕੇ ਬਦਲ ਜਾਂਦੇ ਨੇ, ਪਰ ਇਹ ਆ ਵੀ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਤਾਂ ਵਜਾਮ ਇਸ ਗੱਲ ਤੇ ਖੜਾ ਕੀਤਾ ਹੋਵੇ ਵੀ ਅਸੀਂ ਕੁਦਰਤ ਨੂੰ ਪ੍ਰੇਮ ਕਰਦੇ ਹਾਂ, ਉਹਨਾਂ ਵਾਸਤੇ ਤੇ ਸ਼ਰਾਬ ਦੀ ਫੈਕਟਰੀ ਦਾ ਵੈਸੇ ਹੀ ਵਿਰੋਧ ਕਰ ਦੇਣਾ ਜਾਇਜ਼ ਹੈ। ਉਹਨਾਂ ਨੂੰ ਕੋਈ ਪਾਣੀ ਗੰਦਾ ਹੋ ਰਿਹਾ ਹੋਵੇ ਨਾ ਹੋ ਰਿਹਾ ਤਾਂ ਵੀ ਕੋਈ ਗੱਲ ਨਹੀਂ, ਉਹ ਆਪਣੇ ਆਪ ਨੂੰ ਸੰਤ ਕਹਿੰਦੇ ਨੇ। ਸੰਤ ਬੰਦਾ ਸ਼ਰਾਬ ਦੀ ਫੈਕਟਰੀ ਦੀ ਮੈਚ ਕਿਉਂ ਖੜੇ ਪਈ? ਉਹ ਕਹੇ ਵੀ ਸ਼ਰਾਬ ਦੀ ਫੈਕਟਰੀ ਬੰਦ ਕਰੋ। ਇਹ ਸਾਡੇ ਕੱਲਾ ਫੈਕਟਰੀ ਦਾ ਮਸਲਾ ਨਹੀਂ ਹੈਗਾ, ਫੈਕਟਰੀ ਦੇ ਵਿੱਚ ਲੇਬਰ ਲਿਆ ਕੇ ਬਾਹਰੋਂ ਵਸਾਈ ਜਾ ਰਹੀ ਹੈ, ਉਹ ਲੇਬਰ ਸਾਡੇ ਪਿੰਡਾਂ ਦੇ ਵਿੱਚ ਰਹਿ ਰਹੀ ਹੈ, ਪਿੰਡਾਂ 'ਚ ਤੰਬਾਕੂ ਆ ਰਿਹਾ, ਤੰਬਾਕੂ ਦੇ ਨਾਲ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਉਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੇ ਸ਼ੁਰੂ ਕਰ ਦਿੱਤੀਆਂ। ਆਪਣੇ ਕੋਲ ਕਿੰਨੇ ਕੇਸ ਆ ਚੁੱਕੇ ਆ। ਉਸ ਤੋਂ ਬਾਅਦ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਕਰਕੇ ਉਹਨਾਂ ਦਾ ਕਲਚਰਲ ਇਨਫਲੂਐਂਸ ਸਾਡੇ ਬੱਚਿਆਂ ਤੇ ਪੈ ਰਿਹਾ, ਸਾਡੀ ਬੋਲੀ ਨੂੰ ਪਿੱਛੇ ਰੱਖ ਕੇ ਉਹਨਾਂ ਦੀ ਬੋਲੀ ਨੂੰ ਅੱਗੇ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਗੱਲੀ ਬਾਤੀ ਕਹਿ ਦੇਣਾ ਵੀ ਕਾਨੂੰਨ ਲਾਗੂ ਕਰ ਦਿਓ ਜੀ, ਬੋਲੀ ਦਾ ਕਾਨੂੰਨ ਪਹਿਲਾਂ ਹੀ ਲਾਗੂ ਹੈ। ਪੰਜਾਬ ਦੇ ਵਿੱਚ ਹਰ ਸਾਈਨ ਬੋਰਡ ਤੇ ਪੰਜਾਬੀ ਉੱਪਰ ਹੋਣ ਦਾ ਕਾਨੂੰਨ ਪਹਿਲਾਂ ਹੀ ਬਣਿਆ ਹੋਇਆ ਹੈ, ਕਿ ਅੱਜ ਦਾ ਨਹੀਂ, ਜਦੋਂ ਸੂਬਾ ਲਿਆ ਉਦੋਂ ਹੀ ਬਣ ਗਿਆ ਸੀ ਕਾਨੂੰਨ। ਬੈਂਕਾਂ ਦੇ ਵਿੱਚ ਵੀ ਇਹੋ ਹੀ ਹੈ ਕਾਨੂੰਨ, ਪ੍ਰਾਈਵੇਟ ਤੇ ਜਿਹੜੇ ਸਰਕਾਰੀ ਅਦਾਰਿਆਂ 'ਚ ਇਹੋ ਹੀ ਹੈ ਵੀ ਇੱਥੇ ਮਾਂ ਬੋਲੀ ਨੂੰ ਪਹਿਲ ਦਿੱਤੀ ਜਾਣੀ ਹੈ, ਪਰ ਕਾਨੂੰਨ ਨੂੰ ਲਾਗੂ ਕਰਾਉਣ ਲਈ ਉਹ ਕਾਨੂੰਨ ਦੀ ਪਾਲਣਾ ਕੌਣ ਕਰਦਾ? ਕੋਈ ਵੀ ਨਹੀਂ ਕਰਦਾ। ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਕਈ ਸਕੂਲ ਇਹੋ ਜਿਹੇ ਨੇ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਮਜ਼ਦੂਰਾਂ ਦੇ ਬੱਚਿਆਂ ਦੀ ਤਾਦਾਦ ਜ਼ਿਆਦਾ ਹੈ, ਪਰ ਆਪਣੇ ਪੰਜਾਬੀ ਦੀ ਘੱਟ ਹੈ। ਉਹ ਬਹੁਤ ਸਾਜ਼ਿਸ਼ ਦੇ ਤਹਿਤ ਇਹ ਕੰਮ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਵੀ ਜਿਹੜਾ ਬੱਚਾ ਇੱਥੇ ਪੜ੍ਹ ਜਾਊਗਾ, ਉਹ ਬੱਚੇ ਨੂੰ ਬਾਅਦ ਤੁਸੀਂ ਇਹ ਕਹਿਣ ਯੋਗ ਵੀ ਨਹੀਂ ਰਹੋਗੇ ਭਾਈ ਤੂੰ ਤੇ ਇੱਥੇ ਨੂੰ ਕਹਿਣਾ ਮੈਂ ਤੇ ਜੰਮਿਆ ਪੜ੍ਹਿਆ ਇੱਥੇ ਸੀ, ਪਰ ਉਹ ਬੰਦੇ ਆਪਣਾ ਜਿਹੜਾ ਪਿੱਛੇ ਉਹਨਾਂ ਦਾ ਸੱਭਿਆਚਾਰ ਹੈ ਉਹਨਾਂ ਲਈ ਮੁਬਾਰਕ ਹੋ ਸਕਦਾ, ਪਰ ਸਾਡੀ ਧਰਤੀ ਤੇ ਉਹ ਸੱਭਿਆਚਾਰ ਮੁਬਾਰਕ ਨਹੀਂ ਹੈਗਾ। ਹੁਣ ਪਿੱਛੇ ਜਿਹਾ ਜਦੋਂ ਨਹਿਰਾਂ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ, ਉਹ ਪੂਜਾ ਕਰਨ ਦੇ ਚੱਕਰ ਦੇ ਵਿੱਚ ਉਹਦੇ ਕੁਝ ਬਹੁਤ ਛੁੱਟੀ ਜਾਂਦੇ, ਉਹਦਾ ਪਿੱਛੇ ਮਸਲਾ ਖੜਾ ਹੋ ਗਿਆ ਸੀ। ਹੁਣ ਉਹ ਉੱਧਰ ਦੀਆਂ ਨਹਿਰਾਂ ਕਿਤੇ ਕਰੀ ਜਾਣ ਜੋ ਕਰਨਾ ਹੈ, ਪੰਜਾਬ ਦੀਆਂ ਨਹਿਰਾਂ ਦੀ ਗੰਦਗੀ ਦੀ ਨਹੀਂ ਚਾਹੀਦੀ ਨਾ। ਸੋ ਇਹ ਬਹੁਤ ਐਸੇ ਮਸਲੇ, ਇਹ ਤਾਂ ਬਹੁਤ ਛੋਟਾ ਮਸਲਾ ਹੈ। ਪਿੰਡਾਂ ਦੇ ਵਿੱਚ ਤੰਬਾਕੂ ਤੋਂ ਲੈ ਕੇ ਜੁਰਮ ਦਾ ਮਸਲਾ, ਲੁਧਿਆਣਾ ਸ਼ਹਿਰ ਕ੍ਰਾਈਮ ਦੀ ਹੱਬ ਬਣ ਚੁੱਕਾ ਹੈ, ਚੋਰੀਆਂ ਡਕੈਤੀਆਂ ਸਾਰਾ ਕੁਝ ਉੱਥੇ ਹੋ ਰਿਹਾ ਹੈ। ਸ਼ਰੇਆਮ ਉੱਥੇ ਧੀਆਂ ਭੈਣਾਂ ਦਾ ਨਿਕਲਣਾ ਔਖਾ ਹੋ ਗਿਆ ਲੁਧਿਆਣੇ ਦੇ ਵਿੱਚ। ਤੇ ਫਿਰ ਇਹਨਾਂ ਹਾਲਾਤਾਂ ਨੂੰ ਕੱਲ ਨੂੰ ਜਦੋਂ ਫਿਰ ਸਿੱਖ ਕੋਈ ਆਪ ਲੈਣਗੇ ਐਕਸ਼ਨ। ਦੇਖੋ ਜੇ ਸਰਕਾਰਾਂ ਅੱਗੇ ਕਹਿੰਦੇ ਸੀ ਅਨਾਰਕੀ ਹੈ ਵੀ ਤੁਸੀਂ ਅਨਾਰਕਿਸਟ ਹੋ, ਸਾਨੂੰ ਇਹਨਾਂ ਨੇ ਕਿਹਾ ਜਦੋਂ ਕੁਰਸੀਆਂ ਵਾਲਾ ਮਸਲਾ ਬਣਿਆ। ਮੇਰਾ ਸਵਾਲ ਇੱਕੋ ਇੱਕ ਇਹ ਹੈ ਵੀ ਭਾਈ ਗੁਰੂ ਦੀ ਹਜ਼ੂਰੀ 'ਚ ਕੁਰਸੀ ਨਹੀਂ ਡਹਿ ਸਕਦੀ, ਇਹ ਗੁਰੂ ਮਰਿਆਦਾ 'ਚ ਲਿਖਿਆ, ਰਹਿਤ ਮਰਿਆਦਾ ਦੇ ਖਰੜੇ 'ਚ ਲਿਖਿਆ, ਸ਼ਾਪ ਸ਼ਬਦਾਂ ਦੇ ਕੁਰਸੀ ਗੱਦਾ ਸੋਫਾ ਕੁਛ ਨਹੀਂ ਡਹਿ ਸਕਦਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ ਹੈ। ਫਰਜ਼ ਤੇ ਹਕੂਮਤ ਦਾ ਹੈ, ਸਰਕਾਰ ਦਾ ਹੈ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ ਜੇ ਕੋਈ ਬੰਦਾ ਕੁਰਸੀ ਡਾਊਗਾ। ਇਹਨਾਂ ਦਾ ਫਰਜ਼ ਬਣਦਾ ਹੈ ਵੀ ਆਪ ਜਾ ਕੇ ਨੂੰ ਰੋਕਣ, ਤੇ ਜੇ ਕੋਈ ਹੋਰ ਉਦੋਂ ਰੋਕੂਗਾ ਜਦੋਂ ਸਰਕਾਰ ਫੇਲ ਹੋਊਗੀ। ਅਨਾਰਕੀ ਉਦੋਂ ਆਉਂਦੀ ਹੈ
ਜਦੋਂ ਸਿਸਟਮ ਫੇਲ ਹੋ ਜਾਂਦਾ ਹੈ। ਇਸ ਤਰੀਕੇ ਨਾਲ ਤੇ ਭਗਤ ਸਿੰਘ ਹੋਣਾ ਦਾ ਸਾਰਾ ਰੈਵੋਲੂਸ਼ਨ ਅਨਾਰਕਿਸਟ ਸੀ, ਉਹ ਅਨਾਰਕੀ ਕਰਦੇ ਰਹੇ ਸਮਾਜ ਦੇ ਵਿੱਚ। ਤੁਹਾਨੂੰ ਕੋਈ ਰਿਗਰੈਟ ਹੈ ਇਸ ਚੀਜ਼ ਦੇ ਉੱਪਰ? ਕਿਉਂਕਿ ਦੇਖੋ ਬਹੁਤ ਸਾਰੇ ਨਾਨ ਸਿੱਖ ਵੀ ਤੁਹਾਡੀ ਮੂਵਮੈਂਟ ਨੂੰ ਲੋਕ ਪਿਆਰ ਕਰ ਰਹੇ ਨੇ, ਬਟ ਬਹੁਤ ਸਾਰੇ ਨਾਨ ਸਿੱਖ ਵੀ ਗੁਰੂ ਘਰ ਦੇ ਵਿੱਚ ਜਾਂਦੇ ਨੇ ਜਦੋਂ ਕੁਰਸੀਆਂ ਮੇਜ਼ ਕੱਢ ਕੇ ਬਾਹਰ ਸਾੜਨੇ। ਹਾਲਾਂਕਿ ਉਹਦੇ ਪਿੱਛੇ ਤੁਸੀਂ ਜੋ ਕਨਸੈਪਟ ਸਾਰਾ ਦੱਸ ਦਿੱਤਾ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਵੀ ਇੱਕ ਮੂਵਮੈਂਟ ਬਣਾਈ ਜਾ ਸਕਦੀ ਕਿ ਨਹੀਂ ਇਹ ਚੀਜ਼ਾਂ ਜਿਹੜੀਆਂ ਗਲਤ ਨੇ? ਕੁਛ ਐਕਟ ਸਿੰਬੋਲਿਕ ਹੁੰਦੇ ਨੇ, ਉਹਨਾਂ ਨੂੰ ਐਕਸਟ੍ਰੀਮ ਲੈਵਲ ਤੇ ਜਾ ਕੇ ਪ੍ਰੈਜ਼ੈਂਟ ਕਰਨਾ ਪੈਂਦਾ ਸੋਸਾਇਟੀ ਅੱਗੇ। ਜੇ ਅਸੀਂ ਕੁਰਸੀਆਂ ਬੇਨਤੀ ਕਰਦੇ ਕੱਢ ਦੇਣੀਆਂ ਸੀ ਕਿਸੇ ਨੇ, ਹੁਣ ਬਾਹਰ ਵੀ ਨਿਕਲ ਗਈਆਂ ਸਾਰੇ ਗੁਰਦੁਆਰਿਆਂ ਚੋਂ। ਇੱਕ ਕੋਈ ਹੰਕਾਰੀ ਔਰਤ ਹੈ, ਉਹ ਕਹਿੰਦੀ ਮੈਂ ਡੀਜੀਪੀ ਦੀ ਘਰ ਵਾਲੀ ਹੈ, ਉਹ ਜਰਾਬਾਂ ਪਾ ਕੇ ਕੁਰਸੀ ਤੇ ਬੈਠੀ ਹੈ, ਉਹਦੇ ਘਰ ਵਾਲੀ ਦੀ ਫੋਟੋ KPS ਗਿੱਲ ਉਹਦੇ ਪਿੱਛੇ ਲੱਗੀ ਹੋਈ ਹੈ, ਮਤਲਬ ਜਿਹੜੀ ਇੰਟਰਵਿਊ ਦੇ ਰਹੀ ਹੋ। ਹੁਣ ਤੁਸੀਂ ਮੈਨੂੰ ਦੱਸੋ ਵੀ ਕੱਲ ਨੂੰ ਉਸ ਬੀਬੀ ਨੂੰ ਕੋਈ ਜਾ ਕੇ ਉਹਦੇ ਗਲ ਪੈ ਜਾਂਦਾ ਹੈ, ਕੋਈ ਮਾੜਾ ਚੰਗਾ ਬੋਲਦਾ ਤਾਂ ਦੋਸ਼ੀ ਸਾਨੂੰ ਬਣਾਇਆ ਜਾਣਾ। ਉਹ ਐਡੀ ਅਹੰਕਾਰੀ ਹੈ, ਬਾਣੀ ਦੇ ਅੱਗੇ ਵਚਨ ਬੜੇ ਬੜੇ ਅਹੰਕਾਰੀਆ ਨਾਨਕ ਗਰਭ ਗਲੇ। ਇੱਥੇ ਸਿਕੰਦਰ ਵਰਗੇ, ਇੱਥੇ DGP ਜਿਹੜੇ ਖੁਦ ਆ ਉਹ ਨਹੀਂ ਰਹੇ, KPS ਗਿੱਲ ਵਰਗੇ, ਦੂਜੇ ਤੀਜੇ ਬੇਅੰਤ ਸਿੰਘ ਵਰਗੇ ਜਿਹੜੇ ਜ਼ੁਲਮ ਕਰਦੇ ਰਹੇ ਲੋਕਾਂ ਤੇ, ਉਹ ਤੁਰ ਗਏ। ਤੇ ਉਹਨਾਂ ਦੀ ਘਰ ਵਾਲੀਆਂ ਹੋਣ ਦਾ ਮਾਣ ਤੇ ਅਹੰਕਾਰ ਕੇ ਤੇ ਅੱਗੇ ਕਰਨਾ ਵੀ ਗੁਰੂ ਬਰਾਬਰ ਕੁਰਸੀ ਢਾ ਕੇ ਬਹਿਣਾ, ਵਿਆਹਾਂ 'ਚ ਨੱਚਣਾ ਤੇ ਉਦਾਂ ਗੁਰੂ ਦੇ ਬਰਾਬਰ ਕੁਰਸੀਆਂ ਢਾ ਕੇ ਬਹਿਣਾ। ਸੋ ਸਰਕਾਰ ਇਹਨਾਂ ਬੰਦਿਆਂ ਨੂੰ ਨੱਥ ਪਾਵੇ। ਗੁਰਦੁਆਰੇ ਦੇ ਪ੍ਰਬੰਧ ਲਈ ਸ਼੍ਰੋਮਣੀ ਕਮੇਟੀ ਦੀ ਸਥਾਪਨਾ ਹੋਈ ਸੀ ਜੀ। ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਜ਼ਰੂਰੀ ਸੀ। ਅੱਜ 10 ਸਾਲ 12 ਸਾਲ ਹੋ ਜਾਂਦੇ ਆ, ਇਲੈਕਸ਼ਨ ਨਹੀਂ ਹੁੰਦੀ ਹੈ। ਤੁਹਾਡਾ ਮੰਨਣਾ ਵੀ ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਸ਼੍ਰੋਮਣੀ ਕਮੇਟੀ? ਨਹੀਂ, ਮੇਰਾ ਤੇ ਮੰਨਣਾ ਇਹ ਹੈ ਵੀ ਇਹ ਤੈਅ ਕਰਨ ਦਾ ਅਧਿਕਾਰ ਹਿੰਦੁਸਤਾਨ ਦੀ ਸਰਕਾਰ ਕੋਲ ਕਿਉਂ ਆ ਵੀ ਸਿੱਖਾਂ ਦੀ ਇਲੈਕਸ਼ਨ ਕਦੋਂ ਹੋਣੀ ਹੈ। ਸਵਾਲ ਤੇ ਇਹ ਆ ਵੀ ਗੁਰਦੁਆਰੇ ਸਾਡੇ, ਗੁਰਦੁਆਰੇ ਨੂੰ ਆਜ਼ਾਦ ਅਸੀਂ ਹਿੰਦੁਸਤਾਨ ਦੀ ਆਜ਼ਾਦੀ ਤੋਂ ਪਹਿਲਾਂ ਕਰਾ ਲਿਆ ਸੀ ਨਾ, ਬਾਅਦ 'ਚ ਨਹੀਂ ਕਰਾਇਆ। SGPC ਪਹਿਲਾਂ ਬਣਾਈ ਹੈ, ਸਾਰਾ ਕੁਝ ਪਹਿਲਾਂ ਕੀਤਾ, ਸਾਡਾ ਤੰਤਰ ਅਸੀਂ ਪਹਿਲਾਂ ਸਿਰਜ ਲਿਆ। ਫਿਰ ਅੰਗਰੇਜ਼ਾਂ ਦੇ ਅਧੀਨਗੀ 'ਚ ਜਦੋਂ ਇਹਨੂੰ ਕੱਢਿਆ ਤੰਤਰ ਨੂੰ ਸਾਰੇ ਨੂੰ, ਚਾਬੀਆਂ ਦੇ ਮੋਰਚੇ ਲੱਗੇ, ਸਾਰਾ ਕੁਝ ਹੋਇਆ। ਮਹੰਤਾਂ ਨੂੰ ਕੱਢ ਕੇ ਮੂਰਤੀਆਂ ਕੱਢੀਆਂ ਜਿਹੜੀਆਂ ਬਾਹਰ ਪਖੰਡ ਦੇ ਵਿੱਚ ਉੱਥੇ ਲਾਤੀਆਂ ਸੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ। ਹੁਣ ਤੇ ਉਦੋਂ ਵੀ ਕੋਈ ਕਹਿ ਸਕਦਾ ਵੀ ਇਹਨਾਂ ਨੂੰ ਏਦਾਂ ਨਾ ਕੱਢੋ ਜੀ ਅਨਾਰਕੀ ਫੈਲ ਜਾਊਗੀ। ਜਦੋਂ ਮੋਰਚੇ ਲੱਗਦੇ ਏਦਾਂ ਹੀ ਹੁੰਦਾ ਸਾਰਾ ਕੁਝ। ਉਹ ਅਸੀਂ ਸਾਰਾ ਕੰਮ ਆਪਣਾ ਖੂਨ ਡੋਲ ਕੇ, ਲਹੂ ਡੋਲ ਕੇ ਕੋਈ ਸੰਸਥਾ ਖੜੀ ਕਰੀਏ ਤੇ ਹਿੰਦੁਸਤਾਨ ਦੀ ਹਕੂਮਤ 47 ਦੇ ਵਿੱਚ ਇੱਕ ਵੀ ਸਾਡੀ ਇਜਾਜ਼ਤ ਤੋਂ ਬਿਨਾਂ, DC ਦੀ ਪ੍ਰੈਜ਼ੈਂਸ ਤੋਂ ਬਿਨਾਂ ਇੱਥੇ ਕੋਈ ਮੀਟਿੰਗ ਨਹੀਂ ਹੋ ਸਕਦੀ, ਕੋਈ ਇਲੈਕਸ਼ਨ ਨਹੀਂ ਹੋ ਸਕਦੀ। ਇਹ ਗੁਲਾਮੀ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ। ਸੋ ਮੇਰੇ ਖਿਆਲ ਨਾਲ ਇਹ ਗੱਲ ਕਰਨੀ ਵੀ ਇਲੈਕਸ਼ਨ ਕਰਵਾਓ, ਇਹਦੇ ਲਈ ਇਹ ਤੋਂ ਚੰਗੀ ਗੱਲ ਇਹ ਕਰਨੀ ਚਾਹੀਦੀ ਹੈ ਵੀ ਇਹ ਤਾਮਝਾਮ ਜਿਹੜਾ ਹਿੰਦੁਸਤਾਨ ਦੀ ਹਕੂਮਤ ਦੇ ਹੱਥੋਂ ਕੱਢ ਕੇ ਇਹ ਸਿੱਖਾਂ ਦਾ ਹੀ ਬੋਰਡ ਬਣੇ ਜਿਹਨੇ ਇਲੈਕਸ਼ਨ ਕਰਾਉਣੀ ਨਹੀਂ ਕਰਾਉਣੀ। ਰੈਮੇਡੀ ਕੀ ਹੈ? ਰਿਲੀਜੀਅਸ ਮੂਵਮੈਂਟ ਨੂੰ ਕ੍ਰੀਏਟ ਕਰਨਾ ਜਾਂ ਪੋਲੀਟੀਕਲੀ ਵੀ ਜਿਹੜਾ ਪਾਵਰ ਜਿਹੜੀ ਆ ਤੁਹਾਡੇ ਜਾਂ ਤੁਹਾਡੇ ਵਰਗੇ? ਨਹੀਂ, ਦੇਖੋ ਸਿੱਖੀ ਦੇ ਵਿੱਚ ਰਿਲੀਜਨ ਤੇ ਪੋਲਿਟਿਕਸ ਸੈਪਰੇਟ ਨਹੀਂ ਹੈਗੇ। ਸਿੱਖੀ 'ਚ ਜਦੋਂ ਕੋਈ ਧਾਰਮਿਕ ਮੂਵਮੈਂਟ ਖੜੀ ਹੁੰਦੀ ਹੈ, ਕਪੂਰੀ ਦਾ ਮੋਰਚਾ ਲੱਗਾ, ਉੱਥੋਂ ਉਹ ਮੋਰਚਾ ਸ਼ਿਫਟ ਹੋ ਕੇ ਧਰਮਯੁੱਧ ਮੋਰਚੇ 'ਚ ਤਬਦੀਲ ਹੋ ਜਾਂਦਾ ਹੈ। ਧਰਮਯੁੱਧ ਮੋਰਚੇ 'ਚ ਕਿਉਂ ਹੁੰਦਾ ਹੈ? ਕਿਉਂਕਿ ਜਿਹੜਾ ਸਾਨੂੰ ਮੋਰਚੇ ਲਾਉਣ ਨੂੰ ਮੋਟੀ, ਹੁਣ ਅੱਜ ਜੀਰੇ ਮੋਰਚਾ ਲੱਗਾ, ਮੈਂ ਬੇਨਤੀ ਕਰਕੇ ਆਇਆ ਸੀ ਉਦਣ, ਮੈਂ ਕਿਹਾ ਸੀ ਵੀ ਗੁਰੂ ਦਾ ਓਟ ਆਸਰਾ ਲਓ ਫਿਰ ਮੋਰਚਾ ਹੋਣਾ ਹੈ। ਅੱਜ ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਔਰ ਉੱਥੇ ਸਰਕਾਰ ਅਖੰਡ ਪਾਠ ਸਾਹਿਬ ਦੇ ਭੋਗ ਤੇ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਉੱਥੇ ਬਚਾਅ ਹੋ ਸਕਦਾ ਸੀ। ਔਰ ਉਹਨਾਂ ਨੇ ਦੂਜਾ ਅਖੰਡ ਪਾਠ ਸਾਹਿਬ ਨਾਲ ਹੀ ਆਰੰਭ ਕਰ ਦਿੱਤਾ ਹੈ। ਇਹਦਾ ਅਰਥ ਕੀ ਹੈ? ਹੁਣ ਕੋਈ ਕਹੂਗਾ ਵੀ ਇੱਥੇ ਤੇ ਮੋਰਚਾ ਲੱਗਾ ਪੋਲੀਟੀਕਲ ਕਾਰਨ ਕਰਕੇ ਜਾਂ ਵਾਤਾਵਰਨ ਦੇ ਕਰਕੇ, ਜਾਂ ਵੈਸੇ ਲੋਕਾਂ ਦੀਆਂ ਲੋੜਾਂ ਪੋਲੀਟੀਕਲ ਲੋੜਾਂ ਬਣ ਜਾਂਦੀਆਂ ਨਾ, ਸਮਾਜਿਕ ਲੋੜਾਂ ਹੀ ਆ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਨ ਦਾ ਕੀ ਕੰਮ ਹੈ? ਇਹ ਗੱਲ ਸਾਰੀ ਦੁਨੀਆ ਨੂੰ ਸਮਝਣੀ ਚਾਹੀਦੀ ਹੈ ਵੀ ਪੰਜਾਬ 'ਚ ਉੱਠੀ ਹਰ ਮੂਵਮੈਂਟ ਜਿਹੜੀ ਹੈ ਉਹ ਧਰਮ ਤੋਂ ਪ੍ਰੇਰਿਤ ਹੋ ਕੇ ਚੱਲਦੀ ਹੈ। ਔਰ ਪੰਜਾਬ 'ਚ ਉੱਠੀ ਹਰ ਮੂਵਮੈਂਟ ਦਾ ਪ੍ਰੇਰਨਾ ਸਰੋਤ ਜਦੋਂ ਧਰਮ ਬਣਦਾ ਹੈ ਤੇ ਉਹਨੂੰ ਕੱਲੀ ਪੋਲੀਟੀਕਲ ਮੂਵਮੈਂਟ ਨਹੀਂ ਕਿਹਾ ਜਾ ਸਕਦਾ। ਉਹ ਨਾਲ ਦੀ ਨਾਲ, ਹਾਂ, ਇਲੈਕਟੋਰਲ ਪੋਲਿਟਿਕਸ ਜਿਹੜੀ ਹੈ ਉਹ ਵੀ ਇੱਕ ਪੋਲਿਟਿਕਸ ਦਾ ਸੈਗਮੈਂਟ ਹੈ। ਇਲੈਕਟੋਰਲ ਪੋਲਿਟਿਕਸ ਦੇ ਵਿੱਚ ਤੁਹਾਡਾ ਕੀ ਕੰਟਰੀਬਿਊਸ਼ਨ ਹੋਏਗਾ? ਨਹੀਂ, ਅਸੀਂ ਉਹਦੇ 'ਚ ਕੋਈ ਡਾਇਰੈਕਟ ਇਨਵੋਲਵਮੈਂਟ ਨਹੀਂ ਕਰਨੀ, ਪਰ ਹਾਂ ਇਹ ਜ਼ਰੂਰ ਸਾਡੀ ਜਿਹੜੀ ਕਾਮਨਾ ਹੈ, ਦਿਲੀ ਇੱਛਾ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਪੱਖੀ ਰਾਜਨੀਤੀ ਤੇ ਦਿੱਲੀ ਦੇ ਵਿਰੋਧ 'ਚ ਰਾਜਨੀਤੀ ਖੜੀ ਕੀਤੀ ਜਾਵੇ। ਇਹੋ ਹੀ ਅਲਟੀਮੇਟ ਸੋਲੂਸ਼ਨ ਹੈ, ਹੋਰ ਕੋਈ ਸੋਲੂਸ਼ਨ ਨਹੀਂ। ਗੁਰੂ ਸਾਹਿਬ ਦੀਆਂ ਬੇਨਤੀਆਂ ਹੁਣ 7 ਸਾਲ ਹੋ ਗਏ ਆ, ਚੌਥੇ ਮੁੱਖ ਮੰਤਰੀ ਸਾਹਿਬ ਆ ਗਿਆ, ਤੀਜੀ ਸਰਕਾਰ ਆ, 24 ਘੰਟੇ 'ਚ ਕਹਿੰਦੇ ਇਨਸਾਫ ਦੇ ਸਕਦੇ ਸੀ। ਕਾਰਨ ਕਿਤੇ ਸਮਝਿਆ ਕਿੱਥੇ ਢਿੱਲ ਆ, ਅਜੇ ਤੱਕ ਇਨਸਾਫ ਨਹੀਂ ਮਿਲਿਆ। ਦੇਖੋ, ਮੈਂ ਇੱਕ ਗੱਲ ਕਹੀ ਹੈ ਵੀ ਜੇ ਅਬਦਾਲੀ ਕਵੇ ਵੀ ਮੈਂ ਤੁਹਾਨੂੰ 24 ਘੰਟਿਆਂ ਦੇ ਵਿੱਚ ਘੱਲੂ ਘਰ ਦਾ ਇਨਸਾਫ ਦੇਊਂਗਾ ਤੇ ਸਿੱਖ ਸੁਣਨਗੇ ਉਹਦੀ ਗੱਲ? ਨਹੀਂ ਸੁਣਨਗੇ। ਅਬਦਾਲੀ ਘੱਲੂ ਘਰਾ ਕਰਨ ਵਾਲਾ ਉਹਦਾ ਇਨਸਾਫ ਦੇਣ ਵਾਲਾ ਨਹੀਂ ਹੈਗਾ। ਇਹ ਹੁਕੂਮਤਾਂ ਅਬਦਾਲੀ ਦੀ ਨਿਆਈ ਨੇ, ਇਹ ਸਾਡੇ ਤੇ ਜ਼ੁਲਮ ਕਰਨ ਵਾਲੇ ਨੇ, ਇਨਸਾਫ ਦੇਣ ਦਾ ਸਿਰਫ ਪਖੰਡ ਕਰਦੇ ਨੇ। ਅਬਦਾਲੀ ਇਹਨਾਂ ਨੂੰ ਇਸ ਗੱਲੋਂ ਚੰਗਾ ਸੀ ਵੀ ਉਹਨੇ ਇਹ ਢੋਂਗ ਹੀ ਨਹੀਂ ਕੀਤਾ ਵੀ ਮੈਂ ਤੁਹਾਡਾ ਹਮਾਇਤੀ ਹਾਂ। ਉਹਨੇ ਸਿੱਖਾਂ ਦਾ ਕਤਲੇਆਮ ਕੀਤਾ,
ਕਤਲੇਆਮ ਕਰਕੇ ਸਿੱਖਾਂ ਨੇ ਉਹਨੂੰ ਢਾਹ ਲਿਆ। ਸਿੱਖਾਂ ਨੇ ਉਹਨੂੰ ਕੱਢ ਕੇ ਪੰਜਾਬ ਦੇ ਵਿੱਚੋਂ, ਲਾਹੌਰ ਦੀ ਜੰਗ ਤੋਂ ਬਾਅਦ ਉਹਨੂੰ ਪੰਜਾਬ ਚੋਂ ਖਦੇੜਤਾ, ਦੁਰੇ ਵੜ ਨਹੀਂ ਸਕਿਆ। ਇਹ ਹਕੂਮਤਾਂ ਸਾਡੇ ਤੇ ਜ਼ੁਲਮ ਕਰਦੀਆਂ ਨੇ। ਇੱਕ ਪਾਸੇ ਜ਼ੁਲਮ ਹੁੰਦਾ, ਦੂਜੇ ਪਾਸੇ ਸਾਡੇ ਹੱਕ ਚਾਣ ਕੇ ਖੜਨ ਦੀ ਕੋਸ਼ਿਸ਼। ਤੁਸੀਂ ਵੇਖਿਆ ਨਾ ਮੋਰਚੇ ਬਹਿਬਲ ਕੀ ਹੋਇਆ, 1.5 ਮਹੀਨੇ ਦਾ ਸਮਾਂ ਮੰਗਿਆ। ਬੰਦਾ ਆਣ ਕੇ ਕਹਿ ਜਾਵੇ ਗੁਰੂ ਦੀ ਹਜ਼ੂਰੀ 'ਚ ਵੀ ਜੇ ਨਾ ਹੋਇਆ ਤੇ ਮੈਂ ਅਸਤੀਫਾ ਦੇ ਕੇ ਇੱਥੇ ਆਊਂਗਾ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਕਿੰਨੇ ਕੁ ਧਰਮੀ ਬੰਦੇ ਆ ਤੇ ਗੁਰੂ ਦੀ ਹਜ਼ੂਰੀ 'ਚ ਕੀਤੀ ਗੱਲ ਦੀ ਉਹ ਕਿੰਨੀ ਕੁ ਕਦਰ ਕਰਦੇ ਆ। ਮੰਤਰੀ ਭੇਜਦਾ ਉੱਥੇ, ਆਪ ਤੇ ਪਹੁੰਚੇ ਨਹੀਂ। ਤੁਸੀਂ ਕਿਹਨੂੰ ਮੰਨਦੇ ਹੋ ਦੋਸ਼ੀ ਕਰਦੀਆਂ ਦੇ ਲਈ? ਬੇਅਦਬੀਆਂ ਲਈ ਦੋਸ਼ੀ ਹਿੰਦੁਸਤਾਨ ਦੀ ਹਕੂਮਤ ਹੈ। ਜੇ ਇਸ ਹਕੂਮਤ ਦਾ ਇੱਕੋ ਇੱਕ ਮਕਸਦ ਹੈ ਵੀ ਸਿੱਖਾਂ ਦਾ ਗੁਰੂ ਨਾਲੋਂ ਰਿਸ਼ਤਾ ਤੋੜ ਦੇਣਾ। ਜਦੋਂ ਵੱਡੇ ਘੱਲੂਘਾਰੇ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਨਾ, ਉੱਥੇ ਸਿੱਖ ਇੰਨੇ ਅੱਗੇ ਵੱਧ ਕੇ ਸ਼ਹੀਦ ਹੋਏ ਵੀ ਉੱਥੇ ਲਾਸ਼ਾਂ ਦਾ ਬੜਾ ਉੱਚਾ ਢੇਰ ਲੱਗ ਗਿਆ ਸੀ ਗੁਰੂ ਦੇ ਪ੍ਰੇਮ ਖਾਤਰ। ਅੱਜ ਜਿੰਨੀ ਵਾਰ ਬੇਅਦਬੀ ਹੋ ਰਹੀ ਹੈ, ਉਹ ਰੋਜ਼ ਹੀ ਦਿਹਾੜੀ ਕੋਈ ਨਾ ਕੋਈ ਖਬਰ ਮਿਲ ਜਾਂਦੀ। ਭਾਜਪਾ ਦੇ ਉੱਪਰ ਇਹ ਗੱਲ ਕਰ ਰਹੇ ਨਹੀਂ, ਭਾਜਪਾ ਦੇਖੋ ਡੀਪ ਸਟੇਟ ਦਾ ਮਸਲਾ ਭਾਜਪਾ ਦਾ ਨਹੀਂ ਹੁੰਦਾ। ਭਾਜਪਾ ਕਾਂਗਰਸ ਨੂੰ ਵੱਖ ਸਮਝਣਾ ਪੋਲੀਟੀਕਲ ਇਮੈਚੁਰਿਟੀ ਆ, ਖਾਸ ਕਰ ਉਸ ਕੌਮ ਵਾਸਤੇ ਜਿਹੜੀ ਕੌਮ ਜੈਨੋਸਾਈਡ ਚ ਲੰਘ ਰਹੀ ਹੈ। ਹੁਣ ਉਹ ਕੀ ਕਰਨਾ ਸੀ, ਭਾਜਪਾ ਦੇ ਖਿਲਾਫ ਸੰਘਰਸ਼ ਕਰੀਏ, ਉਹ ਕਾਂਗਰਸ ਨੂੰ ਲੈ ਕੇ ਅੱਗੇ ਆ ਜਾਣ। ਰਾਹੁਲ ਗਾਂਧੀ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਨਾ, ਉਹ ਫੈਮਿਲੀ ਚੋਂ ਆਇਆ ਉਹ ਬੰਦਾ, ਜਿਹੜਾ ਬੰਦਾ ਸਿੱਖਾਂ ਦਾ ਕਾਤਲ ਹੈ, ਜਿਹੜੀ ਫੈਮਿਲੀ ਸਿੱਖਾਂ ਦੀ ਕਾਤਲ ਹੈ, ਔਰ ਉਹ ਬੰਦੇ ਦੇ ਉਹਦੇ ਪੋਤਰੇ ਨੂੰ ਐ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਇਹਨੇ ਹੁਣ ਸਿੱਖਾਂ ਦਾ ਬੜਾ ਮਹਿਤੀ ਹੈ, ਜਦੋਂ ਸਿਰ ਤੇ ਪੱਗ ਵੀ ਬੰਨ੍ਹਤੀ ਸੀ ਪਿੱਛੇ ਜਿਹੇ ਕਿਸੇ ਨੇ। ਇਹ ਕੀ ਕਰਦੇ ਨੇ, ਇਹ ਕਹਿੰਦੇ ਨੇ ਭਾਂਡਾ ਭੰਡਾਰੀ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸਾਡੇ ਸਿਰ ਤੇ ਉਹ ਹਾਲ ਹੈ, ਅਸੀਂ ਇੱਕ ਨਾਲ ਲੜ ਕੇ ਹਟਦੇ ਹਾਂ, ਦੂਜਾ ਆ ਜਾਂਦਾ। ਜਿੰਨਾ ਚਿਰ ਦਿੱਲੀ ਦੇ ਖਿਲਾਫ ਲੜਾਈ ਨਹੀਂ ਹੁੰਦੀ, ਇਹ ਸਮਝ ਲਓ ਵੀ ਦਿੱਲੀ ਬੈਠਾ ਕੋਈ ਰਾਜਨੀਤੀ ਸਾਡੇ ਨਾਲ। ਉਸ ਸਮੇਂ ਦੀ ਸਟੇਟ ਗਵਰਨਮੈਂਟ ਡਾਇਰੈਕਟਲੀ ਇਨਵੋਲਵਡ ਸੀ ਇਹਨਾਂ ਚੀਜ਼ਾਂ ਦੇ ਵਿੱਚ। ਤੁਸੀਂ ਕਿਉਂਕਿ ਸੈਂਟਰ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਦਿੱਲੀ ਦਾ ਹੱਥ ਟੋਕਾ ਬਣ ਕੇ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ, ਅੱਗੇ ਵੀ ਚੱਲੇਗੀ। ਜਿੰਨਾ ਚਿਰ ਬਹੁਤ ਵੱਡਾ ਸੰਘਰਸ਼ ਕਰਕੇ ਪੰਜਾਬ ਦੇ ਪੱਖ ਦੀ ਕੋਈ ਰਾਜਨੀਤੀ ਨਹੀਂ ਖੜੀ ਹੁੰਦੀ, ਔਰ ਉਸ ਰਾਜਨੀਤੀ ਦੀ ਬੁਨਿਆਦ ਕੀ ਹੋਣੀ ਚਾਹੀਦੀ ਹੈ ਵੀ ਅਸੀਂ ਪੰਜਾਬ ਨੂੰ ਦਿੱਲੀ ਦੇ ਚੁੰਗਲ ਚੋਂ ਆਜ਼ਾਦ ਕਰਾਉਣਾ ਹੈ। ਜੇ ਉਹ ਰਾਜਨੀਤੀ ਆਉਂਦੀ ਹੈ ਅੱਗੇ, ਤੇ ਫਿਰ ਸਟੇਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਹੋ ਸਕਦਾ ਉਹ ਸਟੇਟ ਗਵਰਨਮੈਂਟ ਨੂੰ ਭੰਗ ਕਰਕੇ ਇਹ ਰਾਸ਼ਟਰਪਤੀ ਰਾਜ ਵੀ ਲਾ ਦੇਣ। ਜਿਹੜੀ ਕੋਈ ਗਵਰਨਮੈਂਟ ਚੰਗੀ ਹੋਵੇ ਨਾ, ਉਹਨੂੰ ਭੰਗ ਵੀ ਕਰ ਦੇਣ। ਪਰ ਜਿਹੜੀ ਸਟੇਟ ਗਵਰਨਮੈਂਟ ਇੱਥੇ ਆਉਂਦੀ ਹੈ, ਉਹ ਪਹਿਲਾਂ ਗੱਲਾਂ ਹੋਰ ਕਰਦੀ, ਬਾਅਦ 'ਚ ਹੋਰ ਕਿਉਂ ਕਰਦੀ ਹੈ? ਕਿਉਂਕਿ ਉਹ ਸਮਝੌਤਾਵਾਦੀ ਹੋਣ ਦੀ ਮਜਬੂਰੀ ਬਣ ਜਾਂਦਾ। 550 ਸਾਲਾਂ ਦਾ ਐਲਾਨ ਹੋਇਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈਆਂ ਹੋਣਗੀਆਂ। ਸੌਦੇ ਸਾਹਿਬ ਨੂੰ ਫੜ ਕੇ ਤੇ ਸਾਲ ਦੇ ਵਿੱਚ ਤੀਜੀ ਰਿਪੋਰਟ ਮਿਲਦੀ ਆ, ਬੰਦੀ ਸਿੰਘਾਂ ਦੀ ਰਿਹਾਈਆਂ ਵੀ ਹੋਈਆਂ, ਪਰੌਲਾਂ ਨਹੀਂ ਮਿਲੀਆਂ। ਦੇਖੋ ਇੱਕ ਗੱਲ ਇਹ ਹੈ, ਕੱਲ ਫਿਰ ਉੱਥੇ ਆਣ ਕੇ ਖੜ ਜਾਂਦੀ। ਜਿਨ੍ਹਾਂ ਨੇ ਬੰਦੇ ਅੰਦਰ ਕੀਤੇ ਸਾਡੇ, ਉਹਨਾਂ ਛੱਡਣੇ ਕਿਉਂ ਹੈ? ਸਵਾਲ ਤੇ ਇਹ ਹੈ ਵੀ ਉਹਨਾਂ ਨੇ ਉਦੋਂ ਕੁਝ ਕਰਨਾ ਜਦੋਂ ਅਸੀਂ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਤੇ ਰੱਖ ਕੇ ਕੌਮੀ ਰੂਪ 'ਚ ਕਿਹਾ ਵੀ ਸਾਡੇ ਬੰਦੇ ਛੱਡੋ, ਉਦੋਂ ਬੰਦੇ ਬਾਹਰ ਆਉਣੇ ਆ। ਜਿਹੜੀਆਂ ਵਿਰੋਧੀ ਪਾਰਟੀਆਂ ਸੀਗੀਆਂ ਉਹ ਪਹਿਲਾਂ ਗੱਲ ਕਰਦੀਆਂ ਸੀ ਨਸ਼ੇ ਦੇ ਜਾਂ ਹੋਰ ਮੁੱਦੇ ਤੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਸੀ। ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਪੰਜਾਬ ਦੇ ਵਿੱਚ ਆਉਂਦੇ ਆ, ਇੱਕ ਮੂਵਮੈਂਟ ਚਲਾਉਂਦੇ ਆ, ਅੰਮ੍ਰਿਤ ਸੰਚਾਰ ਕਰਦੇ ਆ, ਫਿਰ ਉਹ ਮੁੱਦੇ ਕਿੱਦਾਂ ਭੁੱਲ ਜਾਂਦੇ ਤੇ ਆਪਾਂ ਅੰਮ੍ਰਿਤਪਾਲ ਦੇ ਵੱਲ ਰੁਕ ਕਿਵੇਂ ਕਰ ਲਿਆ ਮੀਡੀਆ ਜਾਂ ਪੂਰੀ ਸਰਕਾਰ ਨੇ? ਦੇਖੋ ਉਹਦੇ 'ਚ ਇੱਕ ਗੱਲ ਇਹ ਹੈ ਵੀ ਕੁਝ ਬੰਦੇ ਦਿਲੋਂ ਮਹਿਸੂਸ ਕਰਦੇ ਵੀ ਪੰਜਾਬ 'ਚ ਨਸ਼ਾ ਹਟਣਾ ਚਾਹੀਦਾ, ਕੁਝ ਬੰਦੇ ਇਹਦੇ ਤੇ ਰਾਜਨੀਤੀ ਕਰਦੇ। ਜਿਹੜੇ ਰਾਜਨੀਤੀ ਕਰਨ ਵਾਲੇ ਹੁੰਦੇ ਆ, ਜਦੋਂ ਸੱਚੀ ਨਸ਼ਾ ਹਟਣ ਲੱਗ ਪਏ, ਨੌਜਵਾਨ ਛੱਡਣ ਲੱਗ ਪੈਣ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣ ਲੱਗ ਪਈ। ਹੁਣ ਦੁਕਾਨਦਾਰ ਦਾ ਸੌਦਾ ਉਹਨਾਂ ਚਿਰ ਵਿਕੂ ਜਿੰਨਾ ਚਿਰ ਨੌਜਵਾਨ ਨਸ਼ੇ 'ਚ ਹੈ। ਉਹਨਾਂ ਨੇ ਇੱਥੇ ਰਾਜਨੀਤੀ ਕਰਨੀ ਹੈ, ਉਹਨਾਂ ਨੇ ਕਹਿਣਾ ਵੀ ਇਹ ਨਹੀਂ ਹਟਾ ਸਕੇ, ਅਸੀਂ ਹਟਾ ਦੇਣਾ। ਕਦਮ ਕਿਸੇ ਨੇ ਨਹੀਂ ਚੁੱਕਣਾ ਕੋਈ। ਨਸ਼ਾ ਬੰਦ ਕਰਨਾ ਕਿੱਡੀ ਕੁ ਗੱਲ ਹੈ? ਜੇ ਸਰਕਾਰ ਨਜਾਇਜ਼ ਅਸਲਾ ਬੰਦ ਕਰ ਸਕਦੀ ਹੈ, ਜੇ ਸਰਕਾਰ ਰੇਤਾ ਬਜਰੀ ਵਾਲਿਆਂ ਨੂੰ ਫੜ ਕੇ ਅੰਦਰ ਦੇ ਸਕਦੀ ਹੈ, ਵਿਕਦੀ ਰੇਤਾ ਬਜਰੀ ਇਲੀਗਲ ਨਹੀਂ ਨਾ ਵਿਕਦੀ ਏਦਾਂ, ਪਹਿਲਾਂ ਵਿਕਦੀ ਰਹੀ, ਹੁਣ ਨਹੀਂ ਵਿਕਦੀ ਏਦਾਂ। ਜਿਹੜੀ ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਜਿਨ੍ਹਾਂ ਨੂੰ ਪਾਕਿਸਤਾਨ ਤੋਂ ਕਬੂਤਰ ਉੱਡ ਕੇ ਆ ਜਾਵੇ ਤਾਂ ਖੰਭਾਂ ਤੋਂ ਪਤਾ ਲੱਗ ਜਾਂਦਾ ਵੀ ਪਾਕਿਸਤਾਨ ਦਾ ਕਬੂਤਰ ਹੈ। ਪਾਕਿਸਤਾਨ ਦੇ ਉੱਤੋਂ ਅਸਲਾ ਆਉਂਦਾ, ਰੋਜ਼ ਫੜ ਕੇ ਦਿਖਾਉਂਦੇ ਨੇ ਵੀ ਪਾਕਿਸਤਾਨ ਤੋਂ ਅਸਲਾ ਆ ਰਿਹਾ, ਦਿਖਾਉਂਦੇ ਆ ਨਾ ਡਰੋਨਾਂ ਫੜ ਲਈਆਂ ਜੀ, ਆ ਹੋ ਗਿਆ। 50 ਕਿਲੋਮੀਟਰ ਦਾ ਏਰੀਆ ਬਾਰਡਰ BSF ਦੇ ਕੋਲ ਹੈ ਪੰਜਾਬ ਦੇ ਵਿੱਚ। ਜਾਂ ਤੇ ਇਹ ਮੰਨ ਲੈਣ ਵੀ ਪੰਜਾਬ ਦੀ ਜਾਂ ਇੰਡੀਆ ਦੀ ਜਿਹੜੀ ਫੌਜ ਹੈ, ਪੁਲਿਸ ਹੈ, ਉਹ ਨਖਿੱਧ ਹੈ, ਉਹਨਾਂ ਦੇ ਪੱਲੇ ਕੁਛ ਨਹੀਂ। ਐਲਾਨੀਆਂ ਤੌਰ ਤੇ ਕਹਿ ਦੇਣ ਵੀ ਸਾਡੇ ਕੋਲ ਰੁਕ ਨਹੀਂ ਰਿਹਾ, ਸਮਾਜ ਆਪੇ ਕਰ ਰਿਹਾ। ਫਿਰ ਤੇ ਸਮਾਜ ਨੇ ਜਦੋਂ ਆਪ ਕਰਨਾ ਹੈ, ਸਮਾਜ ਨੇ ਅਦਾਲਤਾਂ 'ਚ ਨਹੀਂ ਨਾ ਹੱਲ ਕਰਨਾ ਇਹਦਾ, ਉਹ ਤੇ ਆਪਣੇ ਹੱਥ 'ਚ ਕਰੂਗਾ। ਜਿਹੜੇ ਜਦੋਂ ਸਮਾਜ ਇਸ ਪੁਆਇੰਟ ਤੇ ਆ ਗਿਆ, ਮੈਨੂੰ ਉੱਠ ਕੇ ਜਾਂ ਕਿਸੇ ਵੀ ਨੌਜਵਾਨ ਨੂੰ ਹੋਰ ਉੱਠ ਕੇ ਜਦੋਂ ਇਹ 'ਚ ਆਪ ਆਉਣਾ ਪਿਆ ਹੈ, ਇਹਦਾ ਅਰਥ ਇਹ ਆ ਵੀ ਸਿਸਟਮ ਜਿਹਦੇ ਕੋਲ ਪੁਲਿਸ ਹੈ, ਸਾਡੀਆਂ ਰੇਕੀਆਂ ਕਰਾਉਣੀਆਂ ਹੋਣ, ਵਹੀਰ ਚਾਹੇ ਬੰਦਿਆਂ ਦੇ ਘਰ ਗੇੜੇ ਮਾਰਨੇ ਹੋਣ, ਤੇ 10-10, 20-20 ਪੁਲਿਸ ਵਾਲੇ ਵਿਹਲੇ ਆ। ਉਹ ਡਾਟਾ ਇਕੱਠਾ ਕਰਨਾ ਹੋਵੇ, ਕਿੱਥੇ ਕਿਸੇ ਦੀ ਭੂਆ, ਕਿੱਥੇ ਕਿਸੇ ਦੀ ਮਾਸੀ, ਕਿੱਥੇ ਕਿਸੇ ਦੀ ਚਾਚੀ ਆ, ਕਿੱਥੇ ਕਿਸੇ ਦੇ ਸਹੁਰਿਆਂ ਦੇ ਸਹੁਰੇ ਹੈਗਾ, ਇਹ ਸਾਰਾ ਡਾਟਾ ਇਕੱਠਾ ਕਰਨਾ ਹੋਵੇ ਤੇ ਘਰਾਂ ਦੇ ਵਿੱਚ ਜਾਇਆ ਜਾਂਦਾ ਸਾਡਿਆਂ 'ਚ। ਉਦੋਂ 10-10, 20-20 ਬੰਦੇ ਪੁਲਿਸ ਵਾਲੇ ਹੈਗੇ ਆ। ਵਹੀਰ ਦੇ ਬਾਹਰ
100 200 ਪੁਲਿਸ ਵਾਲਾ ਖਿਲਾਰ ਕੇ ਫੋਟੋਆਂ ਖਿੱਚਣੀਆਂ, ਰਿਕਾਰਡਿੰਗਾਂ ਕਰਨੀਆਂ ਵੀ ਕਿਹੜਾ ਬੰਦਾ ਆ ਰਿਹਾ, ਗੱਡੀਆਂ ਦੇ ਨੰਬਰ ਨੋਟ ਕਰਕੇ ਕਿੰਨੇ ਗੱਡੀ ਵੇਚੀ, ਕਿੰਨੇ ਖਰੀਦੀ, ਇਹ ਡਿਟੇਲਾਂ ਕੱਢਣੀਆਂ। ਇਹਦੇ ਲਈ ਸਾਰੀ ਫੋਰਸ ਅਵੇਲੇਬਲ ਹੈ। ਨਸ਼ਾ ਬੰਦ ਕਰਾਉਣ ਲਈ ਕੋਈ ਬੰਦਾ ਵਿਹਲਾ ਨਹੀਂ। ਨਹੀਂ, ਸਵਾਲ ਤਾਂ ਇਹ ਹੈ ਜਦੋਂ ਤੁਸੀਂ ਇੰਨੀ ਪੰਜਾਬ ਪ੍ਰਤੀ ਜਿਹੜੀ ਤੁਹਾਡੀ ਪੰਜਾਬ ਪ੍ਰਸਤੀ ਹੈ, ਪੰਥ ਪ੍ਰਸਤੀ ਹੈ, ਤਾਂ ਤੁਸੀਂ ਦੂਜੇ ਪਾਸੇ ਪੋਲੀਟੀਕਲੀ ਡਾਇਰੈਕਟ ਕੰਟਰੀਬਿਊਟ ਕਰਨ ਤੋਂ ਵੀ ਡਿਨਾਈ ਕਰ ਰਹੇ ਹੋ। ਜਿਸ ਤਰ੍ਹਾਂ ਤੁਸੀਂ ਕਿਉਂ ਨਹੀਂ, ਮੇਰੇ ਦੇਖੋ ਡਾਇਰੈਕਟ ਕੰਟਰੀਬਿਊਸ਼ਨ ਦਾ ਇੱਕ ਮਸਲਾ ਹੁੰਦਾ ਹੈ। ਇੰਨੇ ਮਾੜੇ ਦੌਰ ਚੋਂ ਗੁਜ਼ਰੀ, ਤੁਸੀਂ ਲੀਡ ਕਰੋ। ਇੱਕ ਹੋਰ ਗੱਲ ਹੁੰਦੀ, ਦੇਖੋ ਕੋਈ ਵੀ ਪੋਲੀਟੀਕਲ ਸਟਰਕਚਰ ਜਿਹੜਾ ਵਾ ਅਲਟੀਮੇਟ ਸੋਲੂਸ਼ਨ ਨਹੀਂ ਹੁੰਦਾ। ਇਹ ਤਾਂ ਗੱਲ ਮੰਨਦੇ ਆ ਨਾ ਆਪਾਂ ਵੀ ਇਲੈਕਟੋਰਲ ਪੋਲਿਟਿਕਸ ਅਲਟੀਮੇਟ ਸੋਲੂਸ਼ਨ ਨਹੀਂ ਹੈਗਾ। ਅਸੀਂ ਇਹ ਡਿਨਾਈ ਨਹੀਂ ਕੀਤਾ ਵੀ ਅਸੀਂ ਇਹਦੇ 'ਚ ਪਾਰਟਿਸਿਪੇਟ ਨਹੀਂ ਕਰਨਾ। ਮੈਂ ਡਾਇਰੈਕਟ ਪਾਰਟਿਸਿਪੇਸ਼ਨ ਦੀ ਗੱਲ ਕੀਤੀ। ਡਾਇਰੈਕਟ ਪਾਰਟਿਸਿਪੇਸ਼ਨ ਕੀ ਹੈ? ਮੈਂ ਪੋਲੀਟੀਕਲ ਬੰਦਾ ਨਹੀਂ ਬਹੁਤਾ ਜਿਹੜਾ ਇਲੈਕਟੋਰਲ ਪੋਲਿਟਿਕਸ ਦੇ ਫਿੱਟ ਬਹਿਣ ਵਾਲਾ ਹੈ ਨਾ। ਉਹ ਬੰਦਿਆਂ ਦੇ ਹੁੰਦਾ ਵੀ ਸੱਚ ਤੋਂ ਥੋੜਾ ਜਿਹਾ ਕਿਨਾਰਾ ਕਰ ਲੈਣਾ, ਬਿਆਨ ਦੇਣੇ ਐ ਬਣੂ ਕੇ ਲਿਖ ਕੇ ਪੜ੍ਹ ਕੇ ਆਪਣਾ ਜੋਤ ਹਿਰਦੇ 'ਚ ਉਹ ਬਾਹਰ ਆ ਜਾਂਦਾ ਹੈ। ਉੱਥੇ ਪੋਲਿਟਿਕਸ 'ਚ ਉਹ ਬੰਦੇ ਚਾਹੀਦੇ ਆ ਜਿਹੜੇ ਅੱਗੇ ਜਾ ਕੇ ਡਿਪਲੋਮੈਸੀ ਨਾਲ ਕੰਮ ਕਰਨ। ਸੋ ਸਾਨੂੰ ਇਸ ਕਰਕੇ ਅਸੀਂ ਜਿਹੜੀ ਭਾਈ ਸਾਹਿਬ ਦੀ ਜਿਹੜੀ ਇੱਕ ਗੱਲ ਸੁਣੀ ਥੋੜੀ ਦੇਰ ਪਹਿਲਾਂ ਗਈ ਸੀ ਵੀ ਜਦੋਂ ਤੱਕ ਅਸੀਂ ਉਹਨਾਂ ਦੇ ਧੌਣ ਤੇ ਗੋਡਾ ਨਹੀਂ ਰੱਖਦੇ, ਉਹਨੂੰ ਥੋੜਾ ਜਿਹਾ ਐਲੈਬੋਰੇਟ ਕਰੋਗੇ ਕਿੱਦਾਂ ਆਪਾਂ ਇਹ ਕੁਝ ਕਰ ਸਕਦੇ ਹਾਂ ਕਿ ਸਰਕਾਰਾਂ ਸਾਡੀ ਇਹ ਜੋ ਵੀ ਡਿਮਾਂਡ ਹੈ ਜਾਂ ਜੋ ਵੀ ਸਾਡਾ ਮਿਸ਼ਨ ਆ ਉਹ ਉਹਦੇ ਉੱਤੇ ਰਾਜ਼ੀ ਹੋਣ। ਇੱਕ ਨਾ ਇਹਦੀ ਐਗਜ਼ਾਮਪਲ ਮੈਂ ਦਿੰਦਾ। ਜਦੋਂ ਸਾਡੇ 'ਚ ਜਿੰਨਾ ਚਿਰ ਡਰ ਹੈ, ਸਟੇਟ ਦੇ ਪ੍ਰਤੀ ਫੀਅਰ ਹੈ, ਡਰ ਹੈ, ਉਹਦੀ ਅਸੀਂ ਭੈ ਮੰਨੀ ਬੈਠੇ ਹਾਂ, ਉਹਨਾਂ ਚਿਰ ਕੀ ਹੋਣਾ ਹੈ ਵੀ ਇੱਕ ਪੁਲਿਸ ਵਾਲਾ ਆਉਂਦਾ ਸਾਡੇ ਪਿੰਡ ਤੇ ਸਾਰਾ ਪਿੰਡ ਖੌਫਜ਼ਦਾ ਹੋ ਜਾਂਦਾ। ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੋਈ ਆ ਨੌਜਵਾਨਾਂ ਨੂੰ ਮਾਰਨ ਦੀ, ਔਰ ਪੁਲਿਸ ਵਾਲਾ ਆਪਣੇ ਆਪ ਦੇ ਵਿੱਚ ਜ਼ਾਲਮ ਨਹੀਂ, ਸਟੇਟ ਨੇ ਉਹਨੂੰ ਟੂਲ ਦੀ ਤਰ੍ਹਾਂ ਵਰਤਣਾ ਹੈ। ਉਹਦੀ ਵੀ ਨੌਕਰੀ ਦਾ ਸਵਾਲ ਹੈ, ਉਹਨੂੰ ਆਰਡਰ ਦਿੱਤੇ ਜਾਣੇ, ਉਹਨੇ ਆਰਡਰ ਨੂੰ ਇੰਪਲੀਮੈਂਟ ਉਹਦਾ ਇੰਟੈਂਸ਼ਨ ਕਰ ਦੇਣੀ ਹੈ। ਹੁਣ ਸਾਡੇ ਕੋਲ ਸਵਾਲ ਇਹ ਆ ਜਾਂਦਾ ਹੈ ਵੀ ਇੱਕ ਪਿੰਡ ਦੇ ਵਿੱਚ ਜੇ ਪਿੰਡ ਦੇ ਲੋਕਾਂ ਦੀ ਆਪਸੀ ਸਹਿਮਤੀ ਬਣ ਜਾਏ ਵੀ ਅਸੀਂ ਨਸ਼ਾ ਨਹੀਂ ਵਿਕਣ ਦੇਣਾ ਹੈ, ਉਸ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕ ਸਕਦਾ। ਔਰ ਉਹਦੇ ਲਈ ਇਹ ਵੀ ਜ਼ਰੂਰੀ ਆ ਵੀ ਅਸੀਂ ਜਿਹੜੀ ਕਰੰਟ ਪੋਲਿਟਿਕਸ ਹੈ, ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਜਿਹੜੀ ਵੀ ਧਰਨਾ ਜੁੜੇ ਆ ਉਹਦੇ ਨਾਲੋਂ ਆਪਣੇ ਆਪ ਨੂੰ ਡਿਟੈਚ ਕਰਨਾ। ਡਿਟੈਚ ਤੋਂ ਭਾਵੇਂ ਇਹ ਨਹੀਂ ਵੀ ਮੈਂ ਕਹਿੰਦਾ ਵੀ ਛੱਡ ਦਿਓ ਤੁਸੀਂ ਜਿਹਨੂੰ ਵੋਟਾਂ ਪਾਉਂਦੇ ਹੋ, ਪਰ ਇਸ ਮਸਲੇ ਤੇ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਵੀ ਸਾਡੇ ਪਿੰਡ ਦੇ ਵਿੱਚ ਆਪਾਂ ਨਸ਼ੇ ਵਾਲਾ ਬੰਦਾ ਫੜਾਈਏ ਕੋਈ ਤੇ ਕੋਈ ਦੂਜਾ ਬੰਦਾ ਆਪਣੀਆਂ ਵੋਟਾਂ ਵਧਾਉਣ ਲਈ ਉਹ ਮੁੰਡਾ ਛਡਾ ਲਿਆਵੇ, ਉਹ ਫੜਾਉਣ ਵਾਲੇ ਬਾਅਦ ਘਰ ਪਹੁੰਚਣ ਤੇ ਛੁੱਟ ਕੇ ਪਹਿਲਾਂ ਜਿਹੜਾ ਵੇਚਣ ਵਾਲਾ ਘਰ ਆ ਜਾਏ। ਸੋ ਇਹ ਮਸਲੇ ਤੇ ਸੰਜੀਦਾ ਤੌਰ ਤੇ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਧੌਣ ਤੇ ਗੋਡਾ ਏਦਾਂ ਰੱਖਿਆ ਜਾਣਾ ਹੈ ਵੀ ਸਾਰਾ ਹੀ ਕੌਮ ਇਕੱਠੀ ਹੋ ਕੇ ਆਵਾਜ਼ ਦੇਵੇ, ਸਾਰੀਆਂ ਹੀ ਕੌਮਾਂ। ਹੁਣ ਇਹ ਤੇ ਮੈਨੂੰ ਲੱਗਦਾ ਨਹੀਂ ਵੀ ਕੋਈ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਜਾਂ ਕਿਸੇ ਹੋਰ ਨੂੰ ਇਸ ਮਸਲੇ ਤੇ ਕੋਈ ਇਤਰਾਜ਼ ਹੋ ਸਕਦਾ ਹੈ। ਇਹ ਜਿਹੜੇ ਵੀ ਮਸਲੇ ਸਿੱਖ ਉਠਾ ਰਹੇ ਨੇ, ਬੇਅਦਬੀ ਦਾ ਮਸਲਾ ਹੈ, ਕੋਈ ਕਿਸੇ ਕੌਮ ਦਾ ਬੰਦਾ ਚਾਹੁੰਦਾ ਵੀ ਬੇਅਦਬੀ ਹੁੰਦੀ ਰਹੇ, ਜੇ ਚਾਹੁੰਦਾ ਤੇ ਸਾਨੂੰ ਦੱਸ ਦੇਵੇ, ਤੇ ਜੇ ਨਹੀਂ ਚਾਹੁੰਦਾ ਤੇ ਇਹ ਨਾਲ ਖੜਨਾ ਚਾਹੀਦਾ। ਪੋਲੀਟੀਕਲ ਬਦਲ ਕੀ ਹੈ? ਗੱਲ ਤੇ ਉਹੀ ਹੈ ਨਾ, ਪੋਲੀਟੀਕਲ ਬਦਲ ਸਾਡਾ ਕੋਲ ਤੇ ਦੇਖੋ ਪੂਰਨ ਆਜ਼ਾਦੀ ਪੰਜਾਬ ਦੀ ਪੋਲੀਟੀਕਲ ਬਦਲ ਹੈ। ਔਰ ਇਹ ਕੌਮਾਂ ਉਹਦੇ ਜਦੋਂ ਪੂਰਨ ਆਜ਼ਾਦੀ ਵੱਲ ਵਧੀਦਾ ਨਾ ਆਪਾਂ, ਉਹਦੇ 'ਚ ਇਹ ਨਹੀਂ ਹੁੰਦਾ ਵੀ ਆਪਾਂ ਜਿਹੜੇ ਬਾਕੀ ਸਟਰਕਚਰ ਆ ਉਹਨਾਂ ਨੂੰ ਅਬੈਂਡਨ ਛੱਡ ਦੇਣਾ ਤੇ ਉਹਨਾਂ 'ਚ ਕੋਈ ਇਨਵੋਲਵਮੈਂਟ ਨਹੀਂ ਕਰਨੀ ਹੁੰਦੀ ਹੈ। ਪਰ ਅਲਟੀਮੇਟ ਸੋਲਿਊਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਹ ਇਹੋ ਹੀ ਆ ਵੀ ਜਿੰਨਾ ਚਿਰ ਦਿੱਲੀ ਤੇ ਪੰਜਾਬ ਦਾ ਜਿਹੜਾ ਆਪਸੀ ਵੈਰ ਹੈ ਉਹਨਾਂ 'ਚ ਰਹਿਣਾ, ਜਿੰਨਾ ਚਿਰ ਪੰਜਾਬ ਆਪਣੀ ਆਜ਼ਾਦ ਹਸਤੀ ਕਾਇਮ ਨਹੀਂ ਕਰਦਾ। ਕਿਸੇ ਖੇਤਰੀ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਸਮਰਥਨ ਮਿਲ ਸਕਦਾ ਜੀ, ਉਹਨਾਂ ਨੂੰ ਉਹਨਾਂ ਨੂੰ ਹੀ ਮਿਲੂਗਾ ਜਿਹੜੇ ਬੰਦੇ ਇਹ ਫੈਸਲਾ ਕਰਕੇ ਤੁਰਨਗੇ, ਗੁਰੂ ਅੱਗੇ ਅਰਦਾਸ ਕਰਕੇ ਤੁਰਨਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ ਅਸੀਂ ਪੰਜਾਬ ਨੂੰ ਦਿੱਲੀ ਦੀ ਚੁੰਗਲ ਚੋਂ ਕੱਢ ਕੇ ਰਵਾਂਗੇ, ਪੰਜਾਬ ਦੀ ਰਾਜਨੀਤੀ ਖੜਾਂਗੇ। ਉਹਨਾਂ ਦੇ ਲਈ ਨੰਗੇ ਪੈਰ ਜਿੱਥੇ ਕਹਿਣਗੇ ਅਸੀਂ ਪਹੁੰਚ ਜਾਵਾਂਗੇ। ਤੁਸੀਂ ਕਿਹਾ ਰਾਜਨੀਤੀ ਦੇ ਵਿੱਚ ਬਹੁਤ ਦਖਲਅੰਦਾਜ਼ੀ ਨਹੀਂ ਕਰਨੀ ਕਿਉਂਕਿ ਤੁਸੀਂ ਰਾਜਨੀਤਿਕ ਨਹੀਂ ਹੋ, ਪਰ ਧਾਰਮਿਕ ਹੋ ਤੁਸੀਂ। ਧਾਰਮਿਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਾਂ ਦੀ ਸੰਭਾਲ ਦਿੱਤੀ ਜਾਂਦੀ ਹੈ, ਜੋ ਚੱਲੀ ਜਾਂਦਾ, ਉਹਦੇ ਵਿੱਚ ਦਖਲਅੰਦਾਜ਼ੀ ਕਿਵੇਂ? ਉਹਦੇ 'ਚ ਚੰਗੇ ਸਿਰਦ ਸਿੱਖ ਕੰਮ ਕਰ ਰਹੇ ਨੇ। ਜਿਹੜਾ ਬੰਦਾ ਵਾਕਈ ਅੰਦਰੋਂ ਬਾਹਰੋਂ ਇੱਕ ਹੋਊਗਾ, ਕਈ ਬੰਦੇ ਇਹੋ ਜਿਹੇ ਨੇ ਬਾਹਰੋਂ ਦਿਖਾਵਾ ਕਰਦੇ ਨੇ ਵੀ ਸਾਡੇ ਕੋਲ ਅਜੇ ਅਸੀਂ ਕਰ ਦਾਂਗੇ, ਇੰਟੈਂਸ਼ਨ ਉਹਨਾਂ ਦੇ ਵੀ ਉਹੋ ਜਿਹੀ ਹੈ। ਜਿਹੜਾ ਬੰਦਾ ਅੰਦਰੋਂ ਬਾਹਰੋਂ ਇੱਕ ਹੋਊਗਾ ਉਹਦੀ ਡਟ ਕੇ ਹਮਾਇਤ ਕਰਾਂਗੇ, ਔਰ ਉਹਨੂੰ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹਨਾਂ ਦੇ ਹੱਥ 'ਚ ਆਉਣਾ ਚਾਹੀਦਾ। ਉਹਦੇ ਪ੍ਰਬੰਧਾਂ ਨੂੰ ਕੀ ਮੰਨਦੇ ਹੋ? ਹੈਗੇ ਨੇ ਲੋਕ ਇਸ ਤਰ੍ਹਾਂ ਜਿਹੜੇ ਠੀਕ ਨੇ ਅੰਦਰੋਂ ਬਾਹਰੋਂ ਇੱਕ ਨੇ ਜਿਹਨਾਂ ਦੇ ਹੱਥ 'ਚ ਕੁਝ ਕੁ ਬੰਦੇ ਹੈਗੇ ਨੇ, ਕੁਝ ਜਿਹੜੇ ਮੌਜੂਦਾ ਸਿਸਟਮ ਚੱਲ ਰਹੇ ਉਹ ਵੀ ਹੈਗੇ ਨੇ, ਤੰਗ ਨੇ, ਬੋਲ ਨਹੀਂ ਸਕਦੇ। ਸੋ ਸਾਰੇ ਹੀ ਇਹ ਦੇਖੋ ਇਹਦਾ ਸੋਲੂਸ਼ਨ ਇਹਦਾ ਮਿਲ ਜੁਲ ਕੇ ਲੱਭਣ ਵਾਲੀ ਗੱਲ ਹੈ। ਕੌਮ ਇਕੱਠੀ ਹੋਵੇ, ਇਹਦੇ ਤੇ ਵੰਡੀ ਪਾਉਣ ਵਾਲਾ ਕੋਈ ਮਸਲਾ ਨਹੀਂ। ਸਾਡੇ ਆਖਰੀ ਸਵਾਲ, ਬੇਅਦਬੀਆਂ ਜਿਹੜੀਆਂ ਹੋ ਚੁੱਕੀਆਂ ਉਹ ਤਾਂ ਹੋ ਗਈਆਂ, ਜਿਹੜੀਆਂ ਅੱਗੋਂ ਰੋਕਣ ਵਾਸਤੇ ਤੁਸੀਂ ਕੀ ਕੌਮ ਨੂੰ ਕੋਈ ਰਾਹ ਦੱਸਾ ਸਕਦੇ? ਜਿਹੜੀਆਂ ਅੱਗੋਂ ਬੇਅਦਬੀਆਂ ਹੈ ਉਹ ਪੈ ਰਹੀ ਹੈ ਸਾਡੇ ਕੋਲ। ਇੱਕ ਦੇਖੋ ਜ਼ਾਲਮ ਹਕੂਮਤ ਤੇ ਚਾਹੁੰਦੀ ਹੈ ਵੀ ਗੁਰੂ ਦੀ ਬੇਅਦਬੀ ਹੋਵੇ, ਅਸਾਂ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਣੀ, ਅਸੀਂ ਪਹਿਰੇਦਾਰੀ ਕਰਨੀ। ਨੌਜਵਾਨਾਂ ਨੂੰ ਇਹ ਬੇਨਤੀ ਹੈ, ਪਿੰਡਾਂ ਜਿੱਥੇ ਗਏ ਉੱਥੇ ਇਹੋ ਬੇਨਤੀ ਕਰਕੇ ਆਏ ਆ ਵੀ ਬੇਸ਼ੱਕ ਪਿੰਡ ਵਾਲੇ ਨੌਜਵਾਨਾਂ ਨੂੰ ਉਹ ਆਪਣਾ ਜਿਹੜਾ ਸੇਵਾ ਕਰ ਰਹੇ ਨੇ ਉਹ ਆਪਣੀ ਡਿਊਟੀ ਸਮਝ ਕੇ ਕਰਨ, ਪਿੰਡ ਵਾਲੇ ਬੰਦੇ ਉਹਨਾਂ ਨੂੰ ਇੰਪਲੋਈ ਕਰਕੇ ਰੱਖਣ, ਉਹਨਾਂ ਨੂੰ ਤਨਖਾਹ ਦੇਣ ਬਕਾਇਦਾ ਮਹੀਨੇ ਦੀ, ਪਰ ਉਹ ਕਰਨ ਭਾਵਨਾ ਦੇ ਵਿੱਚੋਂ।
ਤਨਖਾਹ ਤੇ ਮਿਲੇ ਨਾ ਮਿਲੇ ਉਹ ਵੱਖਰੀ ਗੱਲ ਹੁੰਦੀ, ਗੁਰੂ ਦਾ ਪਹਿਰਾ ਤੇ ਨਹੀਂ ਛੱਡ ਸਕਦੇ ਅਸੀਂ। ਤਿਆਰ ਬਰ ਤਿਆਰ ਸਿੰਘ ਹੋਣ, ਘੱਟੋ ਘੱਟ ਹਰ ਪਿੰਡ ਦੇ ਵਿੱਚ 5 ਪੂਰਨ ਬਾਣੇ ਵਾਲੇ ਤਿਆਰ ਬਰ ਤਿਆਰ ਸਿੰਘ ਹੋਣੇ ਚਾਹੀਦੇ ਆ। ਸ਼ਸਤਰਧਾਰੀ ਸਿੰਘ ਹੋਣੇ ਚਾਹੀਦੇ ਆ ਹਰ ਗੁਰਦੁਆਰੇ ਲਈ 5। ਜੇ 5 ਗੁਰੂ ਘਰ ਨੇ ਤੇ 25 ਸਿੰਘ ਘੱਟੋ ਘੱਟ ਤਿਆਰ ਹੋਣੇ ਚਾਹੀਦੇ ਆ ਹੈ। ਔਰ ਉਹ 25 ਸਿੰਘਾਂ ਦਾ ਪਹਿਰਾ ਪੂਰਨ ਹੋਵੇ। ਉਹ ਕੱਲਾ ਗੁਰੂ ਘਰਾਂ ਦਾ ਪ੍ਰਬੰਧ ਨਹੀਂ, ਜੇ ਗੁਰੂ ਘਰ ਦਾ ਪ੍ਰਬੰਧ ਠੀਕ ਹੋ ਗਿਆ ਨਾ ਤੇ ਫਿਰ ਸਮਝ ਲਓ ਪੰਜਾਬ ਦੇ ਹਰ ਪਿੰਡ ਦਾ ਤੇ ਪੰਜਾਬ ਦਾ ਪ੍ਰਬੰਧ ਠੀਕ ਹੋ ਗਿਆ। ਸਾਂਝੇ ਕਰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਰੰਭਤਾ ਹੋਈ ਸੀ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਤੁਰੇ ਹਾਂ। ਸਤਿਗੁਰ ਦੀ ਅਗਵਾਈ ਦੇ ਵਿੱਚ ਥਾਵਾਂ ਥਾਵਾਂ ਤੇ ਪੜਾਅ ਕਰਦੇ ਹਾਂ, ਥਾਵਾਂ ਥਾਵਾਂ ਤੇ ਧਰਮ ਦਾ ਪ੍ਰਚਾਰ ਕਰਦੇ ਹਾਂ, ਗੁਰਸਿੱਖੀ ਦਾ ਪ੍ਰਚਾਰ ਕਰਦੇ ਹਾਂ, ਖੰਡੇ ਬਾਟੇ ਕੀ ਪਹੁਲ ਦਾ ਪ੍ਰਚਾਰ ਕਰਦੇ ਹਾਂ। ਜਿਹੜੇ ਨੌਜਵਾਨ ਨਸ਼ਿਆਂ 'ਚ ਫਸੇ ਨੇ, ਜਿਹੜੇ ਕ੍ਰੀਤੀਆਂ 'ਚ ਫਸ ਗਏ ਨੇ, ਉਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਕੱਢ ਕੇ ਤੇ ਗੁਰਸਿੱਖੀ ਨਾਲ ਜੋੜਨ ਦਾ ਜਿਹੜਾ ਯਤਨ ਕੀਤਾ ਸਤਿਗੁਰ ਨੇ ਆਪ ਕਰਵਾਇਆ ਹੈ। ਆਪ ਸੱਚੇ ਪਾਤਸ਼ਾਹ ਨੇ ਅਗਵਾਈ ਕਰਕੇ ਇੱਥੇ ਤੱਕ ਪਹੁੰਚਾਇਆ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਆਪਾਂ ਜਿਹੜੇ ਆ ਅੱਜ ਖੜੇ ਆ। ਇੱਥੇ ਹੀ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ। ਥੋੜੀ ਦੇਰ ਨੂੰ ਆਪਾਂ ਇੱਥੇ ਸਮਾਗਮ ਸ਼ੁਰੂ ਕਰਨਾ ਹੈ। ਸੋ ਵਹੀਰ ਦਾ ਜਿਹੜਾ ਮਕਸਦ ਹੈ, ਵਹੀਰ ਦਾ ਮਕਸਦ ਇਹੋ ਹੀ ਹੈ ਵੀ ਅਸੀਂ ਜਿਹੜਾ ਗੁਰਸਿੱਖੀ ਦਾ ਜੀਵਨ ਜਿਹੜਾ ਜੀਉਣਾ ਸ਼ੁਰੂ ਕਰੀਏ। ਜਿਹੜੀਆਂ ਵੀ ਕ੍ਰੀਤੀਆਂ 'ਚ ਫਸੇ ਆ, ਚਾਹੇ ਉਹ ਪਤਿਤ ਪੁਣੇ ਦੀ ਲਹਿਰ ਹੋਵੇ ਜਾਂ ਨਸ਼ੇ ਦਾ ਜਿਹੜਾ ਸਾਰਾ ਮਾਹੌਲ ਪੰਜਾਬ ਦੇ ਵਿੱਚ ਹੈ, ਉਹ ਸਾਰੇ ਮਾਹੌਲ ਨੂੰ ਅਸੀਂ ਬਦਲ ਕੇ ਤੇ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਨਾ ਹੈ। ਅੱਜ ਵਹੀਰ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚ ਗਈ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਇੱਥੇ ਹੀ ਹੈ ਵਹੀਰ, ਤੇ ਪਰਸੋਂ ਸਵੇਰੇ ਅਸੀਂ ਚਾਲੇ ਪਾਵਾਂਗੇ ਤੇ ਉਹ ਅਗਲੀ ਜਿਹੜੇ ਪੜਾਅ ਨੇ ਕਿੱਥੇ ਨੇ, ਫਤਿਹਗੜ੍ਹ ਸਾਹਿਬ ਨੂੰ ਜਾਣਾ ਹੈ, ਸ਼ਹੀਦੀ ਜੋੜ ਮੇਲੇ 'ਚ ਹਾਜ਼ਰੀ ਭਰਨ। ਅਗਲੇ ਪੜਾਅ ਜਿੱਥੇ ਵੀ ਹੋਣਗੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਸੰਗਤਾਂ ਦੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਮੀਡੀਆ ਦੇ ਥਰੂ। ਸੋ ਇੰਨੀਆਂ ਕਿ ਬੇਨਤੀਆਂ। ਕੱਲ ਅੰਮ੍ਰਿਤ ਸੰਚਾਰ ਦੀ ਜਿਹੜੀ ਖਾਸ ਬੇਨਤੀ ਹੈ ਵੀ ਕੱਲ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਖੰਡੇ ਬਾਟੇ ਕੀ ਪੌਲ ਜਿਹੜੀ ਛਕਾਈ ਜਾਣੀ ਹੈ, ਬਾਟਾ ਤਿਆਰ ਹੋਣਾ ਹੈ। ਜਿੰਨੇ ਵੀ ਅੰਮ੍ਰਿਤ ਭਲਾਖੀ ਨੇ ਵੱਧ ਤੋਂ ਵੱਧ ਇਹ ਮੈਸੇਜ ਸੰਗਤਾਂ ਤੱਕ ਪਹੁੰਚੇ ਕਿ ਜਿੰਨੇ ਵੀ ਅੰਮ੍ਰਿਤ ਛਕਣ ਦੇ ਚਾਹਵਾਨ ਨੇ, ਜਿਨ੍ਹਾਂ ਆਪਣਾ ਸੀਸ ਗੁਰੂ ਸਾਹਿਬ ਨੂੰ ਭੇਟ ਕਰਨਾ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਜਿਨ੍ਹਾਂ ਪੰਥ ਦੇ ਲਈ ਜੀਵਨ ਬਤੀਤ ਕਰਨਾ ਹੈ, ਜਿਨ੍ਹਾਂ ਅੰਮ੍ਰਿਤ ਧਾਰੀ ਹੋ ਕੇ ਜਿਹੜਾ ਹੈ ਉਹ ਜੀਵਨ ਬਤੀਤ ਕਰਨਾ ਹੈ, ਉਹਨਾਂ ਸਾਰੇ ਸਿੱਖਾਂ ਨੂੰ ਬੇਨਤੀ ਹੈ